जस टीवी देख रहे हो तुसी, मैं के पी सिंह तुहाडा स्वागत करता। बजट इजलास पंजाब का शुरू हो चुकिया। विधानसभा दे विच गवर्नर अड्रैस दे नाल ये बजट इजलास का आगाज होया। इस दे विच हंगामा भी हो गया। श्रोमणी अकाली दल ने मुद्दा चुकया किसानी का, किसान कर्ज माफ़ी का, तो खुदकुशी कर चुके पीड़ित परिवारों का यह मुद्दा चुकया, तो उस दे नाल ही वाकआउट कर दिता। वाकआउट करने तो बाद उन्होंने धरने दिते, मुजाहरे किए, विधानसभा वालों वधे तो उन्होंने रोक लिता गया। तो जिहड़े पीड़ित परिवार से उन्हों का भी सहारा ना लिता गया। पीड़ित परिवार भी श्रोमणी अकाली दल के नाल सीगे। इस तो बाद कैप्टन अमरिंदर सिंह का बयान होंदा कि यह सब सियासी ड्रामा है, तो बैनर सीगा चाहुंदा है पंजाब कैप्टन तो हिसाब श्रोमणी अकाली दल का। असी सवाल क्यों पुछांगे, असल च की चाहुंदा है किसान। पहला सवाल ये, सियासत कहती की है? जे कोई सोसाइटी का कर्जा लेता है, तुसी आज दे बाद किसे कर्जा नहीं माफ मोड़ना, मैं मोड़ूंगा। जेड़ा इंसान गुटका साहब की सौंख खा के मुकर सकता है, गुरु ग्रंथ साहब जी महाराज की सौंख खा के मुकर सकता है, वो तो घटिया इंसान कोई हो नहीं सकता। भाई ये आप किसानों से पूछ लें, हमें तो पता है सारी चीज का। जो सरदार अमरिंदर सिंह ने गुटका पर हाथ रख के मैं परमात्मा की वाहिगुरु की सौगंध खाता हूँ, तो वो वादा किया था वो पूरा करना चाहिए, सारा कर्जा माफ करना चाहिए। करन वो तो उन्होंने काम है, बट द फैक्ट ऑफ सियासी गल है सारी। तुसी किसानों नू जिन्होंने अज सवा 10 लाख किसानों 17 लाख परिवारों के विचों पैसे मिलने ने, वो की कहेंगे वापस ले लो? ये तो ड्रामा करी जाते हैं। जिहड़े किसान दे नाल आगाज़ किया सीगा कैप्टन अमरिंदर सिंह ने अपनी किसान कर्जा माफ़ी मुहिम का, वो किसान की कहिंदा हैगा, पीड़ित किसान की कहिंदा हैगा, उसके नाल होर जिहड़ा दर्द हैगा वो किस तरह बयान होया वो भी सुन लिया। कैप्टन सरकार ने मेरे घर को कर्जा माफी की शुरुआत की, मेरे लिए 4 लाख 50 हज़ार कर्जा है, जिसे मजीठिया साहब ने 3 लाख 86 हज़ार रुपया मेरा आधार आ रहे थे, मैं 80 हज़ार रुपया ट्रैक्टर बेच के लाया। सरकार ने जो वादे किए थे वो पूरे करने चाहिए, जिमें कर्ज माफी का किया उस तरह बुढ़ेपा पैनशन भी 2 हज़ार दियाँ, जिहड़ी आपकी जबानी कैप्टन साहब ने मेरे नाल गल की है। तुसी फिर लोगों की कचहरी के बच्चे आना, जे लोगों ने तुहानू आ सवाल पुछने ने, जेड़े परिवार के जी पिछड़ जाण, जेड़े परिवार के बिचों अन्याईयां आ जिंदा चली गई हूँ, उन्हां दे जवाब इन्हां सवालों के जवाब तुहानू आ के लोगों की कचहरी च देने पैणगे। सो कैप्टन साहब नू सत्ता के नशे के बच्चे इन्ना नहीं चकना चूर होना चाहिए। उपर सारा कुछ हाईलाइट नाम किया है, 1% भी ये झूठ नहीं गा। इस करके मेरी बेनती है कांग्रेस सरकार को कि अज साडे परिवार का बहुत बुरा हाल आ। मेरे आप 2 बेटियां, 1 बेटा, तो दूसरा मैं आपके भरा के भी 3 बच्चे 2 बेटियां के बेटा पढ़ रहा, इन्ना औखा होया पाया कि अब चंडीगढ़ आने के लिए मैं किराए की भी बहुत ज़्यादा प्रॉब्लम आई है। किसान ते सियासत हो रही है, अज बहस क्यों कर रहे हैं तो दस दिए। पंजाब विधानसभा के बजट इजलास से पहले दिन किसानों मुद्दे पर हंगामा होया। राज्यपाल के भाषण दौरान श्रोमणी अकाली दल ने जताया विरोध, वाकआउट किया श्रोमणी अकाली दल ने, सदन तो सड़कता, पंजाब सरकार खिलाफ मोर्चा खोलिया, चाहता है पंजाब कैप्टन तो हिसाब के बैनर हेठ विधानसभा के बाहर धरना लगाया, खुदकुशी कर चुके किसानों के परिवारों समेत कर्जे तो पीड़ित किसान भी धरने पुजे है। मुख्यमंत्री कैप्टन अमरिंदर सिंह ने अकालिया के किसान मुजाहरे को ड्रामा दसिया, तो वड्डा सवाल एक ही पुछांगे, असं वड्डा सवाल असं यह पुछा कि पंजाब किसान कर्ज माफ़ी पर कौन कर रहा है सियासी ड्रामा। इस मुद्दे बहस करा, खास पैनल साढ़े नाल मौजूद हैगा, उन्हां तुहाडा तारुफ करा रहे हैं। RS घुमन साहब, डॉक्टर RS घुमन साहब एग्रो इकोनॉमिस्ट के तौर पर साडे नाल मौजूद रहेंगे। घुमन साहब तुहाडा बहुत स्वागत है। लंबा तजर्बा हैगा, उन्हां समझ है की है कि किसान का अर्थशास्त्र की कहिंदा हैगा, तो किसान का राजनीति शास्त्र की कहिंदा हैगा, घुमन साहब तो समझने की कोशिश करांगे। सतिंदर सिंह गिल श्रोमणी अकाली दल बुला रहे, गिल साहब तुहाडा बहुत स्वागत है। गुरविंदर सिंह बाली कांग्रेस से बुला रहे हैं, बाली साहब तुहाडा बहुत स्वागत है। गुरप्रीत सिंह संधु एडवोकेट ने, पंजाबी एकता पार्टी एडहॉक से बुला रहे हैं, संधु साहब तुहाडा बहुत स्वागत है। प्रोफेसर मनजीत सिंह पोलीटिकल एनलिस्ट के तौर पर साडे मौजूद रहेंगे, सियासी जानकार तौर पर साडे मौजूद रहेंगे। प्रोफेसर मनजीत सिंह तुहाडा बहुत स्वागत है। सब तो पहले सतिंदर गिल तुहानू करना चाहूंगा, सतिंदर गिल गुटका साहब की सौंह खाधी सी कैप्टन साहब ने? देखो ये मैं अज कांग्रेस नहीं पुछदा सवाल,
ਜਿਹੜੇ ਅਸੀਂ ਮੈਂ ਜਿਹੜਾ ਸਵਾਲ ਕਰ ਰਿਹਾ ਮੇਰੇ ਤਾਂ ਜਵਾਬ ਦੇ ਦਿਓ ਕਾਂਗਰਸ ਨੂੰ ਪੁੱਛ ਲਿਓ ਨਾ ਮੈਂ ਉਹ ਉੱਥੇ ਆ ਰਿਹਾ ਮੈਂ ਉੱਥੇ ਗੁਟਕਾ ਸਾਹਿਬ ਦੀ ਸੌਂ ਚੁੱਕੀ ਸੀ ਕੈਪਟਨ ਸਾਹਿਬ ਨੇ ਕਰਜ਼ ਮਾਫੀ ਦੇ ਮੁੱਦੇ ਤੇ ਕਿ ਨਹੀਂ ਤਲਵੰਡੀ ਸਾਬੋ ਵੱਲ ਗੁਟਕਾ ਸਾਹਿਬ ਦਾ ਮੂੰਹ ਕਰਕੇ ਤੇ ਆਪਣਾ ਮੂੰਹ ਕਰਕੇ ਹੱਥ ਰੱਖ ਕੇ ਜਿਹੜੀ ਗੁਟਕਾ ਸਾਹਿਬ ਤੇ ਸੌਂ ਖਾਧੀ ਸੀ ਅੱਜ ਉਹਦਾ ਹੀ ਹਿਸਾਬ ਮੰਗ ਰਹੇ ਆ ਸਾਰੇ ਇਹਨਾਂ ਨੂੰ ਮੈਂ ਉਹ ਸਵਾਲ ਬੜਾ ਸਿੰਪਲ ਹੈ ਸਤਿੰਦਰ ਗਿੱਲ ਮੇਰਾ ਸਵਾਲ ਬੜਾ ਸਿੰਪਲ ਹੈ ਮੈਂ ਕਹਿ ਦਿੱਤਾ ਗੁਟਕਾ ਸਾਹਿਬ ਦੀ ਸੌਂ ਕਿਸਾਨ ਕਰਜ਼ ਮਾਫੀ ਦੇ ਮੁੱਦੇ ਤੇ ਖਾਧੀ ਸੀ ਜਾਂ ਨਹੀਂ ਖਾਧੀ ਸੀ ਜੀ ਹੋਰ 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 ਕੀ ਕਰ ਰਹੇ ਹੋ ਤੁਸੀਂ ਵਾਲੀ ਜਵਾਬ ਦਿਓ ਇਸ ਗੱਲ ਦਾ ਹੋਰ ਅਸੀਂ ਨਹੀਂ ਮੇਰਾ ਖਿਆਲ ਆ ਕਿ ਜਿਹੜੀ ਇਹ ਗੱਲ ਕਰ ਅੱਛਾ ਗੁਟਕਾ ਹਾਂ ਮੈਂ ਇਹੀ ਗੱਲ ਕਰ ਰਿਹਾ ਇਹੀ ਗੱਲ ਕਰ ਰਿਹਾ ਇਹੀ ਗੱਲ ਕਰ ਰਿਹਾ ਉਹ ਕਨਫਿਊਜ਼ਨ ਇਹੀ ਗੱਲ ਕਰ ਰਿਹਾ ਐਸੀ ਕਨਫਿਊਜ਼ਨ ਨਹੀਂ ਹੋ ਗਈ ਬਾਦਲ ਸਾਹਿਬ ਨੇ ਕਹੀ ਇਹ ਗੱਲ ਬਾਦਲ ਸਾਹਿਬ ਨੇ ਇਹ ਗੱਲ ਕਹੀ ਹੈ ਕਨਫਿਊਜ਼ਨ ਤੁਹਾਡੇ ਕਹਿਣ ਨਾਲ ਨਹੀਂ ਹੋਣੀ ਸਾਹਿਬ ਤੁਹਾਡੇ ਕਹਿਣ ਨਾਲ ਨਹੀਂ ਹੋਣੀ ਬਿਲਕੁਲ ਮੇਰੀ ਗੱਲ ਸੁਣ ਲਓ ਬਿਲਕੁਲ ਉਹ ਜਿਹੜੀ ਗੱਲ ਕਨਫਿਊਜ਼ਨ ਜਿਹੜੀ ਹੋਈ ਹੈ ਗ੍ਰੇਟ ਤੁਸੀਂ ਸਵਾਲ ਤੁਹਾਡਾ ਬਿਲਕੁਲ ਠੀਕ ਸੀ ਮੈਂ ਉਹਨੂੰ ਧਿਆਨ ਮੇਰਾ ਉਧਰ ਸੀ ਉਹ ਇਹ ਹੈ ਜਿਹੜੀ ਗੁਟਕਾ ਸਾਹਿਬ ਤੇ ਸੌਂ ਖਾਧੀ ਸੀ ਨਸ਼ਿਆਂ ਦੀ ਸੌਂ ਉਹਨਾਂ ਨੇ ਸੀ ਲਈ ਜਿਹੜੀ ਲੋਨ ਮਾਫੀ ਵਾਲੀ ਗੱਲ ਕੀਤੀ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕੋਆਪਰੇਟਿਵ ਪ੍ਰਾਈਵੇਟ ਬੈਂਕਸ ਤੇ ਗਵਰਨਮੈਂਟ ਬੈਂਕਸ ਤੇ ਜਿਹੜੀ ਲੋਨ ਦੀ ਗੱਲ ਕੀਤੀ ਸੀ ਸਤਿੰਦਰ ਗਿੱਲ ਤੁਸੀਂ ਜੇ ਸਾਫ ਗੋਈ ਨਾਲ ਇਹ ਗੱਲ ਮੰਨੀ ਹੈਗੀ ਆ ਮੇਰੀ ਇੱਕ ਤਕੀਦ ਹੈਗੀ ਆ ਤੁਹਾਨੂੰ ਕਿਸਾਨ ਕਰਜ਼ ਮਾਫੀ ਦੇ ਮੁੱਦੇ ਨੂੰ ਜਾਂ ਕਿਸਾਨ ਖੁਦਕੁਸ਼ੀ ਦੇ ਮੁੱਦੇ ਨੂੰ ਕਿਸਾਨਾਂ ਤੱਕ ਸੀਮਤ ਰਹਿਣ ਤੋਂ ਪੰਥਕ ਏਜੰਡਾ ਉਹਨੂੰ ਨਾ ਬਣਾਓ ਨਹੀਂ ਪੰਥਕ ਏਜੰਡਾ ਕੋਈ ਨਹੀਂ ਹੈ ਅਸੀਂ ਪੰਥਕ ਏਜੰਡੇ ਇਹ ਗੱਲ ਪੰਥਕ ਏਜੰਡੇ ਨਹੀਂ ਪੰਥਕ ਏਜੰਡਾ ਕਿਵੇਂ ਆ ਗਿਆ ਇੱਕ ਪਾਸੇ ਮੇਰੀ ਗੱਲ ਬਿਲਕੁਲ ਤੁਸੀਂ ਹੁਣ ਸੁਣ ਲਓ ਪੰਥਕ ਏਜੰਡਾ ਜੋ ਮਰਜ਼ੀ ਸਵਾਲ ਪੁੱਛੋ ਪੰਥਕ ਏਜੰਡਾ ਕਿਵੇਂ ਬਣ ਗਿਆ ਪੰਥਕ ਏਜੰਡਾ ਕਿਵੇਂ ਬਣ ਗਿਆ ਕਿਉਂਕਿ ਅਸੀਂ ਹਰ ਚੀਜ਼ ਨੂੰ ਗੁਰਕਾ ਸਾਹਿਬ ਨਾਲ ਜੋੜ ਦਿੰਦੇ ਆ ਓਹੋ ਫਿਰ ਉਹ ਗੱਲ ਨੂੰ ਫੜ ਤੂੰ ਇਹ ਗੱਲ ਨੂੰ ਮੈਂ ਜਿਹੜੀ ਗੱਲ ਕਹਿ ਰਿਹਾ ਅੱਜ ਤੁਸੀਂ ਇਹ ਐਡਾ ਵੱਡਾ ਝੂਠ ਬੋਲ ਕੇ ਲੋਕਾਂ ਨੂੰ ਰਸੀਦਾਂ ਦੇ ਕੇ ਲੋਕਾਂ ਦੇ ਮਨਾਂ 'ਚ ਖੁਸ਼ੀ ਪਾ ਕੇ ਤੁਹਾਨੂੰ ਉਹਨਾਂ ਨੇ ਵੋਟ ਪਾ ਦਿੱਤੀ ਅੱਜ ਉਹ ਜਿਹੜੇ ਫੈਮਲੀਜ਼ ਜਿਨ੍ਹਾਂ ਨੇ ਖੁਦਕੁਸ਼ੀਆਂ ਕੀਤੀਆਂ ਸੀ ਉਹਨਾਂ ਦੇ ਪਰਿਵਾਰ ਜਿਹੜੇ ਅੱਜ ਉੱਥੇ ਮੌਜੂਦ ਸੀ ਉਹ ਪ੍ਰਤੱਖ ਸਬੂਤ ਸੀ ਵੀ ਤੁਸੀਂ ਸਾਡੇ ਤੋਂ ਵੋਟਾਂ ਲੈ ਲਈਆਂ ਸਾਡੇ ਬੱਚਿਆਂ ਨੇ ਆਪਣੀ ਜਾਨਾਂ ਦੇ ਦਿੱਤੀਆਂ ਤੁਸੀਂ ਸਾਡੇ ਲੋਨ ਨਹੀਂ ਉਤਾਰੇ ਨਾ ਹੀ ਸਾਨੂੰ ਸਰਕਾਰੀ ਨੌਕਰੀ ਦਿੱਤੀਆਂ ਠੀਕ ਪੰਥਕ ਏਜੰਡਾ ਕਿੱਥੋਂ ਹੋ ਗਿਆ ਅੱਜ ਜੇ ਕੋਈ ਸਰਕਾਰ ਝੂਠ ਬੋਲ ਕੋਈ ਪੰਥਕ ਏਜੰਡਾ ਨਹੀਂ ਹੈ ਅੱਜ ਕੋਈ ਸਰਕਾਰ ਆਪਣੇ ਵਾਅਦੇ ਕਰਕੇ ਤੇ ਲੋਕਾਂ ਦੀ ਖੁਦਕੁਸ਼ੀਆਂ ਹੋਣ ਲੱਗ ਪਣ ਉਹ ਵਾਅਦਾ ਸਰਕਾਰ ਨੂੰ ਯਾਦ ਦਿਵਾਉਣਾ ਸਾਡਾ ਫਰਜ਼ ਠੀਕ ਹੈ ਤੁਹਾਡਾ ਫਰਜ਼ ਹੈਗਾ ਗੁਰਨਾ ਸਿੰਘ ਬਾਲੀ ਇਹਨਾਂ ਦਾ ਫਰਜ਼ ਬਣਦਾ ਤੁਹਾਨੂੰ ਯਾਦ ਕਰਾਉਣਾ ਤੁਸੀਂ ਸਾਰਾ ਕੁਝ ਯਾਦ ਹੁੰਦਿਆਂ ਹੋਇਆ ਵੀ ਭੁੱਲਦੇ ਕੋਈ ਪਏ ਦੇਖੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਸੁਖਵੀਰ ਸਿੰਘ ਬਾਦਲ ਜੀ ਨੇ ਗੱਲ ਕੀਤੀ ਹੈ ਤੁਸੀਂ ਆਪ ਵੀ ਉਸ ਗੱਲ 'ਚ ਗੱਲ ਕਹਿਤੀ ਟੀ ਵੀ 'ਤੇ ਸ਼ਰੇਆਮ ਸਾਹਮਣੇ ਕਰਦੇ ਵੱਡੇ ਬਾਦਲ ਸਾਹਿਬ ਨੂੰ ਅਸੀਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਕਰਦੇ ਹਾਂ ਕਿਉਂਕਿ ਬਹੁਤ ਵੱਡੇ ਨੇ ਪੋਲੀਟੀਸ਼ੀਅਨ ਨੇ ਇੰਨੀ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਨੇ ਮਾਨ ਸਨਮਾਨ ਕਰਦੇ ਹਾਂ ਉਹਨਾਂ ਨੇ ਵੀ ਝੂਠ ਬੋਲ ਦਿੱਤਾ ਕਿ ਗੁਟਕਾ ਸਾਹਿਬ ਦੀ ਸੌਂ ਚੁੱਕ ਕੇ ਉਸ ਤੋਂ ਬਾਅਦ ਸੁਖਵੀਰ ਬਾਦਲ ਨੇ ਘਟੀਆ ਨਾਂ ਉਹਨਾਂ ਦਾ ਯੂਜ਼ ਕੀਤਾ ਮੈਂ ਕਹਿੰਦਾ ਚੰਗਾ ਨਹੀਂ ਲੱਗਦਾ ਨਹੀਂ ਤਾਂ ਮੈਂ ਬੜਾ ਕੁਛ ਕਹਿ ਸਕਦਾ ਸੁਖਵੀਰ ਬਾਦਲ ਜੀ ਨੂੰ ਕਿਉਂਕਿ ਮੈਂ ਪਾਰਟੀ ਦਾ ਨੁਮਾਇੰਦਾ ਹੈਗਾ ਮੈਂ ਵੀ ਕਹਿ ਸਕਦਾ ਇਹ ਗੱਲ ਬਹੁਤ ਨਿੰਦਣਯੋਗ ਗੱਲ ਹੈ ਜਿਹੜਾ ਉਹਨਾਂ ਨੇ ਵਰਡ ਕਿਹਾ ਜਿਹੜੀ ਦੂਸਰੀ ਗੱਲ ਇਹ ਗੱਲ ਕਹੀ ਇਹਨਾਂ ਨੇ ਅੱਜ ਕਿਸਾਨਾਂ ਦੇ ਤੁਸੀਂ ਹਤੈਸ਼ੀ ਬਣ ਗਏ ਅੱਜ ਤੁਸੀਂ ਕਿਸਾਨਾਂ ਵਾਸਤੇ ਖੜੇ ਹੋ ਗਏ ਅੱਜ ਤੁਸੀਂ ਪੰਥ ਵਾਸਤੇ ਖੜੇ ਹੋ ਗਏ ਅੱਜ ਤੁਸੀਂ ਪੰਥ ਦੀ ਗੱਲ ਕਰਦੇ ਹੋ ਤੁਸੀਂ ਉੱਥੇ ਉਹਨਾਂ ਕਿਸਾਨਾਂ ਬਾਰੇ ਪੁੱਛੋ ਜਿਨ੍ਹਾਂ ਨੂੰ 4-4 ਲੱਖ ਜਾਂ 8-8 ਲੱਖ ਇੱਕ ਘਰ 'ਚ ਛੱਡਿਆ ਗਿਆ ਉਹ ਕਿਸਾਨ ਤੁਸੀਂ ਨਾਲ ਕਿਉਂ ਇਹ ਗੱਲ ਸਹੀ ਹੈ ਕਿ ਕਿਸਾਨਾਂ ਦੀ ਖੁਦਕੁਸ਼ੀ ਹੋਈ ਮਾਨਯੋਗ ਹੱਥ ਜੋੜ ਕੇ ਵੀ ਬੇਨਤੀ ਕਰਦੇ ਹਾਂ ਹਰ ਟੀਵੀ 'ਤੇ ਇੰਨੀ ਗੱਲ ਕਹਿੰਦੇ ਹਾਂ NRE ਭਰਾ ਨੂੰ ਵੀ ਇੰਨੀ ਗੱਲ ਕਹਿੰਦੇ ਹਾਂ ਹਾਂ ਇਹ ਨਿੰਦਣਯੋਗ ਹੈ ਨਹੀਂ ਹੋਣੀ ਚਾਹੀਦੀ ਬਹੁਤ ਮਾੜੀ ਗੱਲ ਹੈ ਜੇ ਮੈਂ ਇਹ ਕਹਾਂ ਕਿ ਤੁਸੀਂ ਭਾਈਵਾਲ ਸਰਕਾਰ 'ਚ ਸੈਂਟਰ 'ਚ ਬੈਠੇ ਹੋ ਤੁਸੀਂ ਪੰਜਾਬ ਵਾਸਤੇ ਕੀ ਕੀਤਾ ਤੁਸੀਂ ਸੈਂਟਰ ਦੇ ਵਿੱਚ ਆਏ ਹੋ ਮੈਂ ਕਹਿੰਦਾ ਹਿੰਦੁਸਤਾਨ ਦੇ ਅੰਦਰ 20,000 ਬੰਦਾ ਮਰ ਗਿਆ ਇੱਕ ਸੈਕਿੰਡ ਸਰ ਇਹ 20,000 ਬੰਦਾ ਮਰ ਗਿਆ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਕਿਸਾਨਾਂ ਵਾਸਤੇ ਕੀ ਕੀਤਾ ਪ੍ਰਧਾਨ ਮੰਤਰੀ 8 ਵਾਰੀ ਪੰਜਾਬ 'ਚ ਆਏ ਉਹਨਾਂ ਨੇ ਕਿਸਾਨਾਂ ਵਾਸਤੇ ਕੀ ਕੀਤਾ ਅਗਰ ਅਮਰਿੰਦਰ ਸਿੰਘ ਸਾਹਿਬ ਨੇ ਅਗਰ 7,000 ਕਰੋੜ ਰੁਪਇਆ ਛੱਡਿਆ ਆਪਣੇ ਬਜਟ 'ਚੋਂ ਛੱਡਿਆ ਆਪਣੇ ਪੰਜਾਬ 'ਚੋਂ ਛੱਡਿਆ ਆਪਣੇ ਲੋਕਾਂ ਵੱਲੋਂ ਲੈ ਕੇ ਉਹ ਛੱਡਿਆ ਤੁਸੀਂ ਕੀ ਕੀਤਾ ਗਰਮ ਸਿੰਘ ਵਾਲੀ ਅੱਜ ਕੋਰੀ ਜਿਹੜੀ ਰਾਜਨੀਤਿਕ ਗਰਮ ਸਿੰਘ ਵਾਲੀ ਹੋਰ ਕੋਈ ਗੱਲ ਨਹੀਂ ਹੈ ਕੋਰੀ ਰਾਜਨੀਤੀ ਇਹ ਸਵਾਲ ਹੈਗਾ ਕੋਰੀ ਰਾਜਨੀਤੀ ਵਾਲਾ ਸਵਾਲ ਹੈਗਾ ਪਰ ਤੁਸੀਂ ਇਹ ਐਡਮਿਟ ਕਰਨ ਦੇ ਵਿੱਚ ਪਿੱਛੇ ਕੋ ਹਟਦੇ ਪਏ ਹੋ ਕਿ ਤੁਸੀਂ ਉਹ ਵਾਅਦਾ ਕੀਤਾ ਸੀਗਾ ਤੁਸੀਂ ਵਾਅਦੇ ਨੂੰ ਪੂਰਾ ਨਹੀਂ ਕਰ ਸਕੇ ਅੱਜ ਵੀ ਤੁਸੀਂ ਜ਼ਿਆਦਾ ਮੁੱਕਰ ਗਏ ਹੋ ਜ਼ਿਆਦਾ ਤੁਸੀਂ ਮੁੱਕਰ ਗਏ ਹੋ ਜ਼ਿਆਦਾ ਲੋਕ ਬਿਲਕੁਲ ਵੀ ਨਹੀਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਤੁਹਾਡੇ ਟੀਵੀ ਤੇ ਜਿਹੜੇ ਲੋਕ ਬਾਹਰ ਬੈਠੇ ਤੁਹਾਡਾ ਟੀਵੀ ਦੇਖਦੇ ਨੇ ਵਾਅਦਾ ਕੀਤਾ ਸੀ ਥੋੜਾ ਹੋਇਆ ਜ਼ਿਆਦਾ ਕੀਤਾ ਮਗਰ ਅਸੀਂ ਕਵਾਂਗੇ ਕਿ ਹਿੰਦੁਸਤਾਨ ਦੀ ਸਰਕਾਰ ਨਰਿੰਦਰ ਮੋਦੀ ਨੇ ਜੇ ਹਿਮਾਚਲ 'ਚ 50,000 ਕਰੋੜ 40,000 ਕਰੋੜ ਦੇ ਪੈਕੇਜ ਚੱਲ ਰਹੇ ਨੇ ਤੇ ਸਾਡੇ ਪੈਕੇਜ ਕਿਉਂ ਨਹੀਂ ਸਾਡੇ ਕਿਸਾਨਾਂ ਵਾਸਤੇ ਮੈਂ ਇਹ ਸਵਾਲ ਲੈ ਕੇ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਇਹ ਸਵਾਲ ਲੈ ਕੇ ਇਸ ਕਰਕੇ ਪੰਜਾਬ ਦੇ ਨਾਲ ਬਹੁਤ ਭਾਰੀ ਵਿਤਕਰਾ ਹੋ ਰਿਹਾ ਠੀਕ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਵਾਅਦਾ ਕੀਤਾ ਸੀ ਅੱਜ ਵੀ ਖੜੇ ਆ ਥੋੜਾ ਕੀਤਾ ਜ਼ਿਆਦਾ ਕੀਤਾ ਕਰ ਰਹੇ ਆ ਕਮਲ ਸਾਹਿਬ ਸਵਾਲ ਤੁਹਾਡੇ ਤੋਂ ਮੈਂ ਜ਼ਰੂਰ ਇਹ ਸਮਝਣਾ ਚਾਹੂੰਗਾ ਕਿ ਇਸ ਨੂੰ ਸਾਰੇ ਨੂੰ ਪੋਲੀਟੀਕਲ ਡਰਾਮਾ ਕਹੀਏ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਕਿ ਕਾਲੀਆਂ ਦਾ ਮਜ਼ਾ
देखो दरअसल गल ये है कि मैं इहदी पॉलिटिक्स पिछे नहीं जाना चाहुंदा, मैं एज इकोनोमिस्ट जो कहना चाहवांगा वो ये है कि किसान दियां खुदकुशियां जिहड़ियां ओह 2000 तों ऑनवर्ड लगातार हो रही ने। मैं थोड़ा ऐड ऑन करदा घुमन साहब जे इजाजत होवे, तुसीं करे मैं इकोनोमिस्ट हैगा ते इकोनमी पिछे मैं जाऊँगा, इकोनमी तां नहीं किसानां ड्रामा कर रही? असल दे विच जिहड़ा प्रॉब्लम है वह कोई भी पोलिटिकल पार्टी जिहड़ी आ उहनू ਜਾਂ ਤਾਂ ਜਾਣ ਬੁੱਝ ਕੇ ਨਹੀਂ ਸਮਝ ਰਹੀ ਜਾਂ ਸਮਝਣਾ ਚਾਹੁੰਦੀ ਨਹੀਂ। ਪ੍ਰੋਬਲਮ ਪਤਾ ਇੱਕ ਹੀ ਹੈ ਕਿ ਜਿਹੜਾ ਕਿਸਾਨ ਹੈ ਪਿਛਲੇ 20-25 ਸਾਲਾਂ ਤੋਂ ਪੰਜਾਬ ਦੇ ਵਿੱਚ ਰੁਜ਼ਗਾਰ ਜਿਹੜਾ ਉਹਦੇ ਮੌਕੇ ਘੱਟ ਰਹੇ ਨੇ, ਖੇਤੀ 'ਤੇ ਜਿਹੜੀ ਪਬਲਿਕ ਇਨਵੈਸਟਮੈਂਟ ਉਹ ਘੱਟ ਰਹੀ ਹੈ, ਔਰ ਐਜੂਕੇਸ਼ਨ 'ਤੇ ਹੈਲਥ 'ਤੇ ਲੋਕਾਂ ਦਾ ਖਰਚਾ ਵੱਧ ਰਿਹਾ, ਕਾਸਟ ਆਫ ਐਗਰੀਕਲਚਰ ਵੱਧ ਰਹੀ ਹੈ, ਔਰ ਇਹਦਾ ਆਲਟਰਨੇਟ ਕੋਈ ਸਰਕਾਰ ਜਿਹੜੀ ਹੈ ਉਹਦੇ ਬਾਰੇ ਸੋਚ ਨਹੀਂ ਰਹੀ। ਉਹਦਾ ਜਿਹੜਾ ਹੱਲ ਹੈ ਉਹਦੇ ਵਿੱਚ ਪਿਆ ਹੈ, ਨਾ ਕਿ ਪੈਚਵਰਕ 'ਚ ਕਿ ਅੱਜ ਕੱਲ੍ਹ ਪਹਿਲੀ ਸਰਕਾਰ ਕੁਛ ਕਹਿ ਰਹੀ ਸੀ ਅੱਜ ਦੂਜੀ ਸਰਕਾਰ ਕੁਛ ਕਹਿ ਰਹੀ ਹੈ। ਅਸਲ ਦੇ ਵਿੱਚ ਜੇ ਤੁਸੀਂ ਪਿਛਲੇ 15-20 ਸਾਲਾਂ ਦੀਆਂ ਇਲੈਕਸ਼ਨਾਂ ਦਾ ਜਿਹੜਾ ਮੈਨੀਫੈਸਟੋ ਦੇਖੋ ਤਾਂ ਉਹ ਕੰਪੀਟੀਟਿਵ ਪੋਲੀਟੀਕਲ ਪਾਪੂਲਿਜ਼ਮ ਹੋ ਰਿਹਾ, ਅਸਲ ਮੁੱਦਿਆਂ 'ਤੇ ਪੋਲੀਟਿਕਸ ਪੰਜਾਬ 'ਚ ਨਹੀਂ ਹੋ ਰਹੀ। ਇੱਕ ਛੋਟਾ ਬ੍ਰੇਕ ਲਵਾਂਗੇ, ਫਿਰ ਤੋਂ ਵਾਪਸ ਆਵਾਂਗੇ। ਕਰਜ਼ ਮਾਫੀ ਵਾਲੇ ਪੰਜਾਬ ਮਾਡਲ 'ਚ ਕਿੰਨਾ ਦਮ ਹੈਗਾ, ਇਸ ਪੰਜਾਬ ਮਾਡਲ 'ਤੇ ਸਵਾਲ ਇਹ ਚੁੱਕੇ ਜਾ ਰਹੇ ਕਿ ਪੰਜਾਬ ਮਾਡਲ ਨੂੰ ਕਾਂਗਰਸ ਪੂਰੇ ਮੁਲਕ ਵਿੱਚ ਲੈ ਕੇ ਜਾਣਾ ਚਾਹੁੰਦੀ ਹੈਗੀ ਆ। ਇਸ ਸਭ ਦੇ ਵਿਚਾਲੇ ਕੇਂਦਰ ਸਰਕਾਰ ਕਿਸਾਨਾਂ ਨੂੰ 6000 ਵਾਲਾ ਇੱਕ ਪੈਕੇਜ ਦੇ ਰਹੀ ਹੈਗੀ ਹੈ, ਉਸ ਨੂੰ ਪੈਕੇਜ ਕਿਹਾ ਜਾ ਸਕਦਾ ਕਿ ਨਹੀਂ ਕਿਹਾ ਜਾ ਸਕਦਾ? 500 ਰੁਪਏ ਮਹੀਨੇ ਵਾਲਾ ਜਿਹੜਾ ਇਹ ਕਿਹਾ ਗਿਆ ਹੈਗਾ, ਉਸ ਵਿੱਚ ਪੰਜਾਬ ਦੇ ਕਿਸਾਨ ਨੂੰ ਮਿਲੇਗਾ ਕਿ ਸਾਨੂੰ ਹਕੀਕਤ ਵੱਲ ਜਾਣਾ ਪਵੇਗਾ, ਸੋਚਣਾ ਪਵੇਗਾ ਅਸਲ ਵਿੱਚ ਪੰਜਾਬ ਦਾ ਕਿਸਾਨ ਚਾਹੁੰਦਾ ਕੀ ਹੈ। ਪਾਲੀ ਕੋਈ ਪੁੱਛ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪੰਜਾਬ ਵਿੱਚ ਕਿਸਾਨ ਕਰਜ਼ ਮਾਫੀ 'ਤੇ ਕੌਣ ਕਰ ਰਿਹਾ ਸਿਆਸੀ ਡਰਾਮਾ? ਐਡਵੋਕੇਟ ਗੁਰਪ੍ਰੀਤ ਸਿੰਘ ਸੰਧੂ, ਪੰਜਾਬੀ ਏਕਤਾ ਪਾਰਟੀ ਦੇ ਬੁਲਾਰੇ ਨੇ। ਸੰਧੂ ਸਾਹਿਬ, ਡਰਾਮਾ ਤੁਹਾਡੇ ਮੁਤਾਬਕ ਕੌਣ ਕਰ ਰਿਹਾ, ਕੇਂਦਰ ਸਰਕਾਰ ਵੀਰ ਜੀ, ਪੰਜਾਬ ਸਰਕਾਰ, ਵਿਰੋਧੀ ਪਾਰਟੀਆਂ, ਕੌਣ ਕਰ ਰਿਹਾ ਡਰਾਮਾ? ਵੀਰ ਜੀ, ਕਿਸਾਨ ਨੂੰ ਸਾਰੇ ਹੀ ਡਰਾਮਾ ਕਰ ਰਹੇ ਆ ਕਿਸਾਨ ਦੇ ਪਿੱਛੇ। ਤੁਸੀਂ ਦੇਖੋ, ਕੈਪਟਨ ਸਾਹਿਬ ਨੇ ਇਲੈਕਸ਼ਨਾਂ ਤੋਂ ਪਹਿਲਾਂ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ ਦਾ ਨਾਅਰਾ ਦਿੱਤਾ ਸੀ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਆੜ੍ਹਤੀਆਂ ਦੇ ਕਰਜ਼ੇ ਵੀ ਮਾਫ਼ ਹੋਣਗੇ, ਆੜ੍ਹਤੀਆਂ ਨੂੰ ਭਰਾਵਾਂ ਨੂੰ ਘਬਰਾਉਣ ਦੀ ਲੋੜ ਨਹੀਂ, ਸਰਕਾਰ ਉਹਨਾਂ ਨੂੰ ਕਰਜ਼ਾ ਦੇਊਗੀ ਕਿਸਾਨ ਦਾ। ਬੈਂਕਾਂ ਦੇ ਕਰਜ਼ੇ ਵੀ ਮਾਫ਼ ਹੋਣਗੇ, ਕੋਆਪਰੇਟਿਵ ਸੁਸਾਇਟੀਆਂ ਦੇ ਕਰਜ਼ੇ ਵੀ ਮਾਫ਼ ਹੋਣਗੇ, ਪ੍ਰਾਈਵੇਟ ਬੈਂਕਾਂ ਦੇ ਵੀ ਮਾਫ਼ ਹੋਣਗੇ। ਲੇਕਿਨ ਦਿੱਤਾ ਕਿ ਉਸ ਤੋਂ ਬਾਅਦ ਕ੍ਰਾਈਟੇਰੀਆ ਬਣਾਤਾ 2 ਹੈਕਟਰ ਦਾ ਅਤੇ 2 ਲੱਖ ਰੁਪਏ ਦਾ, ਲੇਕਿਨ ਉਹ ਦੇਣ 'ਚ ਇਹਨਾਂ ਨੇ 1.5 ਸਾਲ ਤੋਂ ਜ਼ਿਆਦਾ ਦੀ ਦੇਰ ਕੀਤੀ। ਜਿਹੜਾ ਇਹ ਚੀਜ਼ਾਂ ਸਾਰਿਆਂ ਨੂੰ ਪਤਾ ਹੈਗੀ। ਮੇਰਾ ਸਵਾਲ ਬੜਾ ਸਿੰਪਲ ਆ ਗੁਰਪ੍ਰੀਤ ਸੰਧੂ, ਹੱਲ ਕੀ ਹੈਗਾ? ਕੋਈ ਹੱਲ ਹੈਗਾ ਤੁਹਾਡੇ ਕੋਲੇ? ਇਹ ਤਾਂ ਫੇਲ ਹੋ ਗਏ, ਤੁਸੀਂ ਇਹਨਾਂ ਨੂੰ ਫੇਲ ਕਹਿ ਰਹੇ ਹੋ ਨਾ, ਤੁਸੀਂ ਫੇਲ ਕਹਿ ਰਹੇ ਹੋ ਨਾ ਇਹਨਾਂ ਨੂੰ। ਤੁਹਾਡੇ ਕੋਲ ਕੋਈ ਹੱਲ ਹੈ, ਕੋਈ ਪਲਾਨ ਦੱਸ ਦਿਓ ਮੈਨੂੰ। ਦੇਖੋ, ਜਿਹੜਾ ਇਹਦਾ ਪਲਾਨ ਹੈ ਕੰਪ੍ਰਹੈਂਸਿਵ ਰੂਰਲ ਇਕਨੋਮੀ ਦਾ, ਪੂਰਾ ਕੰਪ੍ਰਹੈਂਸਿਵ ਪਲੈਨਿੰਗ ਕਰਨ ਦੀ ਲੋੜ ਹੈਗੀ ਆ, ਜਿਹੜਾ ਕਿ ਜਦੋਂ ਸਰਕਾਰ 'ਚ ਜਿਹੜੀ ਸਰਕਾਰ ਦੇ ਹੱਥ 'ਚ ਇਹ ਚੀਜ਼ ਹੈਗੀ ਆ। ਪੰਜਾਬ ਦੇ ਵਿੱਚ ਹੀ ਕੁਛ ਕੋਆਪਰੇਟਿਵ ਸੁਸਾਇਟੀਆਂ ਹੈ ਜਿਹੜੀਆਂ ਕੋਆਪਰੇਟਿਵ ਮਾਰਕੀਟਿੰਗ ਕਰ ਰਹੀਆਂ ਅਤੇ ਬਹੁਤ ਅੱਛਾ ਬਿਜ਼ਨਸ ਕਰ ਰਹੀਆਂ। ਉਹ ਜਿਹੜਾ ਮਾਡਲ ਹੈਗਾ, ਜੇ ਸਰਕਾਰਾਂ ਚਾਹੁਣ ਤਾਂ ਉਹਨੂੰ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਸਕਦਾ। ਪੰਜਾਬ ਦੇ ਵਿੱਚ ਜਿਹੜੀ ਫਸਲਾਂ ਦੇ ਉੱਤੇ ਲਾਗਤ ਹੈਗੀ ਆ, ਉਸ ਨੂੰ ਕੰਟਰੋਲ ਕੀਤਾ ਜਾ ਸਕਦਾ। ਇੱਥੋਂ ਤੱਕ ਕਿ ਮਾਰਕੀਟ ਜਿਹੜਾ ਜਦੋਂ ਪ੍ਰਾਈਜ਼ ਕਮਿਸ਼ਨ ਪ੍ਰਾਈਜ਼ ਤੈਅ ਕਰਦਾ, ਤਾਂ ਫਸਲਾਂ ਦੇ ਵਿੱਚ ਪੰਜਾਬ ਦਾ ਜਿਹੜਾ ਪਾਣੀ ਅਸੀਂ ਡੂੰਘੇ ਬੋਰਾਂ 'ਚੋਂ ਕੱਢ ਕੇ ਫਸਲਾਂ ਪਾਲਦੇ ਹਾਂ, ਉਹ ਪਾਣੀ ਦਾ ਮੁੱਲ ਤੱਕ ਨਹੀਂ ਜੋੜਿਆ ਜਾਂਦਾ, ਜਿਹੜਾ ਕਿ ਪੰਜਾਬ ਦੀਆਂ ਸਰਕਾਰਾਂ ਦਾ ਫਰਜ਼ ਬਣਦਾ ਸੀ ਕਿ ਜੋ ਪ੍ਰਾਈਜ਼ ਕਮਿਸ਼ਨ ਤੈਅ ਕਰਦਾ, ਘੱਟੋ ਘੱਟ ਪਾਣੀ ਦਾ ਮੁੱਲ ਤਾਂ ਜੁੜਾਓ ਤਾਂ ਕਿ ਕਿਸਾਨ ਨੂੰ ਉਹਦੀਆਂ ਫਸਲਾਂ ਦਾ ਪੂਰਾ ਮੁੱਲ ਮਿਲ ਸਕੇ। ਫਿਰ ਝੋਨੇ ਅਤੇ ਕਣਕ ਦਾ ਬਦਲ ਸਰਕਾਰਾਂ ਦੇਣ, ਕਿਉਂਕਿ ਇਹ ਜਿਹੜੀਆਂ ਫਸਲਾਂ ਹੈਗੀਆਂ ਇਹ ਕਿਸਾਨ ਵਾਸਤੇ ਲਾਹੇਵੰਦ ਨਹੀਂਗੀਆਂ, ਕਮਰਸ਼ੀਅਲ ਫਸਲਾਂ ਵਾਲੇ ਪਾਸੇ ਲੈ ਕੇ ਜਾਣ। ਪਰ ਜਿਹੜਾ ਮੇਰੀ ਤੁਸੀਂ ਉਹ ਗੱਲ ਨਹੀਂ ਪੂਰੀ ਹੋਣ ਦਿੱਤੀ, ਜਿਹੜਾ ਕਿਸਾਨ ਕਰਜ਼ੇ 'ਚ ਇੱਕ ਬਹੁਤ ਵੱਡਾ ਝੋਲ ਹੈ ਕਿ ਇਹਨਾਂ ਨੇ 3400 ਕਰੋੜ ਰੁਪਏ ਦਾ ਕਹਿੰਦੇ ਕਰਜ਼ਾ ਮਾਫ਼ ਕਰਤਾ, ਲੇਕਿਨ ਇਹਨਾਂ ਦੇ ਵਾਅਦਿਆਂ 'ਤੇ ਭਰੋਸਾ ਕਰਕੇ ਜਦੋਂ ਲੋਕਾਂ ਨੇ ਉਹ ਕਰਜ਼ਾ ਭਰਿਆ ਨਹੀਂ, ਉਹ ਰੈਗੂਲਰ ਨਹੀਂ ਰਿਹਾ, ਤਾਂ 9000 ਕਰੋੜ ਦੀ ਪਲੰਟੀ ਪੈ ਗਈ ਉਹਨਾਂ ਨੂੰ। ਅਲਟੀਮੇਟਲੀ 6000 ਕਰੋੜ ਰੁਪਇਆ ਕਿਸਾਨਾਂ ਦੀ ਜੇਬ 'ਚ ਵੱਧ ਗਿਆ, ਜਿਹੜਾ ਕਿ ਜਿਹੜਾ ਰੈਗੂਲਰ ਭਰਦੇ ਆ ਰਹੇ ਸੀ ਤਾਂ ਉਹ ਨਹੀਂ ਸੀ ਪੈਣਾ। ਠੀਕ ਹੈ, ਪ੍ਰਸਮਨਜੀਤ ਸਿੰਘ, ਤੁਸੀਂ ਸਿਆਸੀ ਜਾਣਕਾਰ ਹੋ, ਨਾਲ ਤੁਸੀਂ ਕਿਸਾਨਾਂ ਨੂੰ ਵੀ ਚੰਗੀ ਤਰ੍ਹਾਂ ਸਮਝ ਸਕਦੇ ਹੋ, ਇਹ ਸਾਰਾ ਡਰਾਮਾ ਹੋ ਰਿਹਾ ਜਾਂ ਇਸ ਡਰਾਮੇ ਵਿਚਾਲੇ ਕੁਛ ਨਿਕਲੇਗਾ ਵੀ? ਤੁਸੀਂ ਸਾਡੇ ਮੂੰਹ ਘੁਮਾਉਂਦੇ, ਤੁਸੀਂ ਕਹਿ ਹੀ ਦਿੱਤਾ ਡਰਾਮਾ ਨਹੀਂ, ਵੱਡਾ ਡਰਾਮਾ, ਸੁਪਰ ਡਰਾਮਾ, ਔਰ ਲੋਕ ਦੇਖ ਦੇਖ ਕੇ ਤੰਗ ਆ ਗਏ ਆ, ਬਹੁਤੇ ਤਾਂ ਇਹ ਗੱਲਾਂ ਹੁਣ ਸੁਣਨੀਆਂ ਵੀ ਨਹੀਂ ਚਾਹੁੰਦੇ। ਇਹ ਸਾਰੇ ਜਿੰਨੇ ਦੂਜੇ ਦੇ ਦੁੱਖਾਂ ਦੇ ਇੱਥੇ ਕੀਰਨੇ ਪਾਏ ਜਾਂਦੇ ਆ, ਹਾਏ ਮਰ ਗਏ ਹੋਏ ਉਹ ਕਰਤਾ, ਉਹ ਸਾਰੇ ਮਗਰਮੱਛੀ ਅੱਥਰੂ ਹੈਗੇ ਆ। ਅਸਲ 'ਚ ਮਨ ਆਇਆ ਰਾਜਨੀਤੀ, ਕਿ ਅਸੀਂ ਲੋਕਾਂ ਨੂੰ ਕਿਵੇਂ ਭਰਮਾ ਕੇ ਆਪਣਾ ਅਗਾਂਹ ਚੋਣਾਂ ਆ ਗਈਆਂ 2019 ਦੀਆਂ,
ਉਦੋਂ ਹੁਣ ਦਾ ਜਿਹੜਾ ਸੈਸ਼ਨ ਇਸ ਕਰਕੇ ਹੋਰ ਵੀ ਇਹਦੀ ਮਹੱਤਤਾ ਰਾਜਨੀਤਿਕ ਪੁਆਇੰਟ ਆਫ ਵਿਊ ਨਾਲ ਇਹ ਆ ਕਿ ਜਿੰਨਾ ਵੱਧ ਤੋਂ ਵੱਧ ਡਰਾਮਾ ਜਾਂ ਹੋਰ ਕੁਝ ਕੀਤਾ ਜਾ ਸਕਦਾ ਉਹ ਕੀਤਾ ਜਾਏ। ਹੁਣ ਜਿਹੜੀਆਂ ਖੁਦਕੁਸ਼ੀਆਂ ਦੀ ਵਾਰ ਵਾਰ ਮੰਗ ਕੀਤੀ ਜਾਂਦੀ ਹੈ ਸਾਰੇ ਹਿੰਦੁਸਤਾਨ 'ਚ ਖੁਦਕੁਸ਼ੀਆਂ ਖਾਸ ਕਰ ਜਿਸ ਤਰ੍ਹਾਂ ਹੁਣ ਆਂਧਰਾ, ਤੇਲੰਗਾਨਾ, ਮਹਾਰਾਸ਼ਟਰਾ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਨਹੀਂ ਹੋ ਰਹੀਆਂ, ਸਾਰੀ ਜਗ੍ਹਾ ਹੋ ਰਹੀਆਂ ਆ। ਉਹ ਇੱਕ ਵੱਡਾ ਮਾਮਲਾ ਹੈਗਾ, ਉਹ ਇਕੱਲਾ ਇਕੱਲਾ ਪੈਸਿਆਂ ਨਾਲ ਜੁੜਿਆ ਹੋਇਆ ਮਾਮਲਾ ਨਹੀਂ ਹੈਗਾ, ਉਹ ਸਮਾਜ ਟੁੱਟ ਰਿਹਾ, ਉਹ ਸੰਕਟ ਹੈਗਾ ਟੋਟਲ ਰੂ ਜਿਹੜਾ ਜਿਹੜਾ ਖੇਤੀ ਦਾ ਟੋਟਲ ਸੰਕਟ ਆ ਉਹਦੇ ਨਾਲ ਜੁੜਿਆ ਜਾ ਰਿਹਾ ਕਿ ਮੁਲਕ ਦੀ ਖੇਤੀ ਨੀਤੀ ਫੇਲ ਹੋ ਗਈ ਹੈ। ਨੀਤੀ ਵੀ ਫੇਲ ਹੋਈ ਆ, ਹੋਰ ਵੀ ਲਾਰਜਰ ਜਿਹੜੇ ਆ, ਜਦੋਂ ਖੇਤੀ ਨੂੰ ਤੁਸੀਂ ਮਾਰਕੀਟ ਦੇ ਨਾਲ ਜੋੜ ਦਿੰਦੇ ਆ ਤਾਂ ਉਦੋਂ ਇਹੋ ਜਿਹੇ ਸੰਕਟ ਹੋਰ ਵੀ ਬੜੇ ਤਿੱਖੇ ਤੌਰ 'ਤੇ ਸਾਹਮਣੇ ਆਉਂਦੇ ਆ, ਸਾਰੇ ਦੁਨੀਆ 'ਚ ਆਏ ਇੱਥੇ ਵੀ ਆ ਰਹੇ। ਇਸ ਕਰਕੇ ਇਹਨੂੰ 1-to-1 ਨਹੀਂ ਲੈਣਾ ਚਾਹੀਦਾ ਵੀ ਜੇ ਤੁਸੀਂ ਸਾਰੇ ਕਰਜ਼ੇ ਮਾਫ ਕਰ ਦੋਗੇ ਫਿਰ ਖੁਦਕੁਸ਼ੀਆਂ ਬੰਦ ਹੋ ਜਾਣਗੀਆਂ। ਰਹੀ ਗੱਲ ਸਹੁੰ ਚੁੱਕਣ ਦੀ, ਇਹ ਬੜੀ ਇੰਪੋਰਟੈਂਟ ਗੱਲ ਹੈ, ਮੈਂ ਵੀ ਹੁਣ ਥੱਕ ਗਿਆ ਸੁਣ ਕੇ ਗੁਟਕਾ ਸਾਹਿਬ ਦੀ ਸਹੁੰ। ਇਹਨੂੰ ਮੇਰਾ ਖਿਆਲ ਹੁਣ ਇਹ ਬੰਦ ਕਰਨਾ ਚਾਹੀਦਾ। ਕਿਹੜਾ MLA ਮਿਨਿਸਟਰ ਜਾਂ ਚੀਫ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਸੰਵਿਧਾਨ ਦੀ ਸਹੁੰ ਨਹੀਂ ਚੁੱਕਦਾ? ਉਹ ਵੀ ਤਾਂ ਸਹੁੰ ਹੀ ਆ ਸਾਰੇ, ਉਹ ਤੋਂ ਬਗੈਰ ਤਾਂ ਕੋਈ ਉਹਦੇ ਸਹੁੰ ਚੁੱਕਣ ਤੋਂ ਬਗੈਰ ਨਹੀਂ ਬਣਦਾ। ਪਰ ਉਹ ਸਹੁੰ 'ਤੇ ਕਿੰਨਾ ਪੂਰੇ ਉੱਤਰਦੇ? ਸਾਰੇ ਹੀ ਸਹੁੰਆਂ ਤੋਂ ਮੁੱਕਰਦੇ ਆ। ਔਰ ਹੁਣ ਤੁਸੀਂ ਰਾਜਨੀਤੀ ਕਰਦੇ ਆ, ਇੱਥੇ ਸੈਸ਼ਨ ਆਉਂਦੇ ਆ, ਕਦੀ ਕੁਛ ਹੋਣਾ ਕਦੀ ਕੁਛ ਹੋਣਾ, ਤੁਸੀਂ ਹਰ ਵਾਰੀ ਦੇਖਦੇ ਆ ਪੈਸਾ ਕਿਹਦਾ ਜਾਂਦਾ? ਜਿਹੜਾ 70 ਲੱਖ ਰੁਪਇਆ ਤੁਸੀਂ ਕਹਿੰਦੇ ਇੱਕ ਇੱਕ ਸੈਸ਼ਨ ਤੇ ਲੱਗਦਾ, ਪੈਸਾ ਤੇ ਸਾਡਾ ਜਾ ਰਿਹਾ ਨਾ। ਇਹ ਡਰਾਮੇ ਬੰਦ ਹੋਣੇ ਚਾਹੀਦੇ ਆ ਸੀਰੀਅਸਲੀ। ਰਾਜਨੀਤਿਕ ਲੋਕਾਂ ਨੂੰ ਅਸੀਂ ਉਹਨਾਂ ਦੇ ਭਰੋਸਾ ਕਰਦੇ ਆ, ਉਹਨਾਂ ਨੂੰ ਸਮਾਜ ਲਈ ਤੇ ਪੰਜਾਬ ਲਈ ਕੰਮ ਕਰਨਾ ਚਾਹੀਦਾ। ਸਤਿੰਦਰ ਸਿੰਘ ਗਿੱਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਵਿਧਾਨ ਸਭਾ ਦੀ ਕਮੇਟੀ ਅੱਗੇ ਪੇਸ਼ ਹੋਣ ਲਈ ਬੁਲਾਇਆ ਜਾਂਦਾ, ਉੱਥੇ ਹੋ ਜਾਂਦੇ ਨੇਗੇ। ਅੱਜ ਸਦਨ ਦੇ ਵਿੱਚ ਉਹ ਪਹੁੰਚੇ ਨੇਗੇ, ਬਾਹਰ ਧਰਨਾ ਦੇ ਰਹੇ ਸੀ ਕੁਝ ਮੀਟਰ ਦੀ ਦੂਰੀ 'ਤੇ। ਇਹਦਾ ਮਤਲਬ ਹੈ ਕਿ ਸਤਿੰਦਰ ਸਿੰਘ ਗਿੱਲ, ਇਹਦਾ ਕੋਈ ਮਤਲਬ ਨਹੀਂ ਹੈਗਾ, ਤੁਸੀਂ ਸਿਆਸੀ ਮਤਲਬ ਸਮਝਾ ਦਿਓ ਨਾ ਫਿਰ। ਕੋਸ਼ਿਸ਼ ਨਾ ਕਰੋ, ਇਹਦਾ ਕੋਈ ਸਿਆਸੀ ਮਤਲਬ ਨਹੀਂ ਹੈਗਾ। ਫਿਰ ਇਹਦਾ ਮਤਲਬ ਤਾਂ ਹੈ ਨਾ, ਕੁਝ ਮੀਟਰ ਦੀ ਦੂਰੀ 'ਤੇ ਤੁਸੀਂ ਸਦਨ ਵਿੱਚ ਦਾਖਲ ਨਹੀਂ ਹੋ ਰਹੇਗੇ, ਬਾਹਰ ਧਰਨਾ ਦੇ ਰਹੇ ਹੋ। ਜਿੱਥੇ ਲੋਕਾਂ ਦੀ ਗੱਲ ਹੋਣ ਵਾਲੀ ਆ ਨਾ, ਜਾਂ ਜਿੱਥੇ ਉਹ ਫੈਮਿਲੀਜ਼ ਇਕੱਠੀਆਂ ਹੋ ਕੇ ਆਈਆਂ, ਉੱਥੇ ਸਾਡੀ ਵੱਧ ਲੋੜ ਹੈ ਤੇ ਉੱਥੇ ਹਾਜ਼ਰ ਹੋਣਾ। ਮੈਂ ਬੜੇ ਲੌਜੀਕਲ ਗੱਲ ਹਾਜ਼ਰ, ਮੈਂ ਲੌਜੀਕ ਹੀ ਦੱਸ ਰਿਹਾ। ਸਤਿੰਦਰ ਸਿੰਘ ਗਿੱਲ, ਉੱਥੇ ਫੈਮਿਲੀ ਇਕੱਠੀਆਂ ਹੋਈਆਂ, ਤੁਸੀਂ ਫੈਮਿਲੀ ਇਕੱਠੀਆਂ ਕਿਉਂ ਕੀਤੀਆਂ? ਰਹਿਣਾ ਠੀਕ ਸੀ, ਲੋਕਾਂ ਦੀ ਆਵਾਜ਼ ਚੁੱਕਣੀ, ਉਹਨਾਂ ਦੇ ਹੱਕ ਮੰਗਣੇ ਕਿ ਉੱਥੇ ਅੰਦਰ ਜਾਣਾ? ਤੁਸੀਂ ਫੈਮਿਲੀ ਇਕੱਠੀਆਂ ਕੀਤੀਆਂ ਸਤਿੰਦਰ ਗਿੱਲ, ਤੁਸੀਂ ਵਾਕ ਆਊਟ ਕੀਤਾ? ਕਿਸੇ ਨੂੰ ਇਕੱਠਾ ਨਹੀਂ ਕੀਤਾ ਜਾਂਦਾ, ਕਿਸੇ ਨੂੰ ਇਕੱਠਾ ਨਹੀਂ ਕੀਤਾ ਜਾਂਦਾ। ਹਰ ਕੋਈ ਆਪਣੇ ਦੁੱਖ ਲਈ, ਆਪਣੀ ਲੋੜ ਲਈ ਆਉਂਦਾ। ਉਹਨਾਂ ਨੇ ਸਾਨੂੰ ਅਪਰੋਚ ਕੀਤਾ ਤੇ ਉੱਥੇ ਆਏ। ਬੁੱਧ ਸਿੰਘ ਜਿਹੜਾ ਜ਼ਿਮੀਂਦਾਰ ਸੀ, ਜਿਹਦਾ ਲੋਨ ਮਾਫੀ ਦਾ ਸਕੀਮ ਸ਼ੁਰੂ ਕੀਤੀ ਸੀ, ਉਹਦਾ ਲੋਨ ਵੀ ਉਤਾਰਿਆ ਸੀ। ਹੁਣ ਇਹਨਾਂ ਨੇ ਤੇ ਉਹਦਾ ਲੋਨ ਦਾ ਲੋਨ ਦੋ ਵਾਰੀ ਉਤਾਰਿਆ। ਕੋਈ ਗੱਲ ਨਹੀਂ, ਜਿਹੜਾ ਅਸੀਂ ਉਤਾਰਿਆ ਸੀ ਉਤਾਰਿਆ। ਜੇ ਕਿਸੇ ਸੋਸ਼ਲ ਆਦਮੀ ਨੇ ਉਹਦਾ ਲੋਨ ਉਤਾਰਿਆ ਤੇ ਉਹ ਵੀ ਠੀਕ ਹੈ। ਜਿੰਨਾ ਉਹਦਾ ਬਕਾਇਦਾ ਲੋਨ ਜਿਹੜਾ 6 ਲੱਖ ਦਾ ਸਮਥਿੰਗ ਦਾ ਲੋਨ, ਉਹ ਅਸੀਂ ਲਾਸਟ ਵੀਕ ਉਤਾਰਿਆ। ਪ੍ਰੋਫੈਸਰ ਸਾਹਿਬ ਨੇ ਸੰਵਿਧਾਨ ਦੀ ਸਹੁੰ ਦੀ ਗੱਲ ਕੀਤੀ। ਪ੍ਰੋਫੈਸਰ ਸਾਹਿਬ, ਮੈਂ ਬਹੁਤ ਛੋਟਾ ਹਾਂ, ਕਿਤੇ ਸੰਵਿਧਾਨ 'ਚ ਇਹ ਨਹੀਂ ਆਖਿਆ ਜਾਂਦਾ ਵੀ ਮੈਂ ਲੋਨ ਉਤਾਰੂੰਗਾ, ਜਾਂ ਸਰਕਾਰ ਇਹ ਨਹੀਂ ਕਹਿੰਦੀ ਵੀ ਲੋਨ ਮਾਫੀ ਵਾਲੀ ਅਸੀਂ ਅੱਜ ਮੇਨ ਗੱਲ ਕਰ ਰਹੇ ਹਾਂ। ਸੰਵਿਧਾਨ 'ਚ ਕਿੱਥੇ ਲੋਨ ਮਾਫੀ ਵਾਲੀ ਗੱਲ ਹੈ? ਉਹ ਬਾਅਦ 'ਚ ਜਦੋਂ ਤੁਸੀਂ MLA ਬਣ ਜਾਂਦੇ ਹੋ ਉਦੋਂ ਚੁੱਕਦੇ ਹੋ ਸੰਵਿਧਾਨ ਦੀ ਮਸਲਾ ਨਹੀਂ, ਉਸ ਦਾ ਮਸਲਾ ਨਹੀਂ ਹੈਗਾ, ਮਸਲਾ ਨੈਤਿਕਤਾ ਦਾ। ਉਧਰ ਨਾ ਜੋੜ, ਮੈਂ ਜੋੜਨ ਦੀ ਗੱਲ ਕਰ ਰਿਹਾ, ਨੈਤਿਕਤਾ ਮਸਲਾ ਹੈਗਾ। ਉਹ ਡਿਫਰੈਂਟ ਸੌਂ ਆ, ਇਹ ਡਿਫਰੈਂਟ ਸੌਂ ਆ। ਲੋਕਾਂ ਨੂੰ ਇਹ ਨਾ ਹੋ ਜੇ ਵੀ ਸੌਂ ਇੱਕੋ ਉਹ ਸੌਂ ਨਹੀਂ ਹੈਗੀ, ਅਸੀਂ ਤਾਂ ਸੌਂ ਚ ਇਹ ਉਹ ਸੌਂ ਨਹੀਂ ਹੈਗੀ। ਦੇਖੋ, ਮੈਂ ਇੱਕ ਗੱਲ ਕਹਾਂਗਾ, ਜਿੱਦਾਂ ਘੁੰਮਣ ਸਾਹਿਬ ਨੇ ਵੀ ਗੱਲ ਕਹੀ ਹੈ, ਜਿੱਦਾਂ ਮਨਜੀਤ ਜੀ ਨੇ ਵੀ ਗੱਲ ਕਹੀ ਹੈ ਕਿ ਸੰਵਿਧਾਨ, ਜੇ ਅਸੀਂ ਇੰਨੀ ਗੱਲ ਕਰੀਏ ਕਿ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਉੱਚੇ ਸਾਡੇ ਚੀਫ ਮਿਨਿਸਟਰ ਵੀ ਆਉਂਦੇ ਨੇ, ਕਾਂਗਰਸ ਦੇ ਵਿੱਚ ਹੀ ਗੱਲ ਨਹੀਂ ਹੈਗੀ ਕਿ ਮੈਂ ਕੋਈ ਅਲੱਗ ਗੱਲ ਕਰ ਰਿਹਾ, ਉਹ ਗੱਲ ਬਿਲਕੁਲ ਸਹੀ ਟੁੱਕਦੀ ਹੈ। ਹਿੰਦੁਸਤਾਨ ਦੇ ਉੱਤੇ ਜਦੋਂ ਅਸੀਂ ਸੋਹਾਂ ਚੁੱਕਦੇ ਹਾਂ, ਜਦੋਂ ਅਸੀਂ ਇਹ ਕਹਿੰਦੇ ਹਾਂ, ਜਦੋਂ ਆਪਾਂ ਇਹ ਗੱਲ ਕਰਦੇ ਹਾਂ ਹੁਣ, ਤਾਂ ਉਹ ਆਪਾਂ ਨੂੰ ਗੱਲ ਵੀ ਰੱਖਣੀ ਚਾਹੀਦੀ ਹੈ। ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕੁਛ ਮੀਟਰ 'ਤੇ ਜਾ ਕੇ ਮੇਰੇ ਛੋਟੇ ਵੀਰ ਗਿੱਲ ਜੀ ਨੂੰ ਇੰਨੀ ਗੱਲ ਪੁੱਛ ਲਓ ਕਿ ਸੁਖਬੀਰ ਸਿੰਘ ਬਾਦਲ ਅਗਰ MLA ਬਣੇ ਨੇ ਤਾਂ ਕਿਸ ਵਾਸਤੇ ਬਣੇ ਨੇ? ਮਾਨਯੋਗ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ 5 ਵਾਰੀ ਰਹੇ ਨੇ ਤੇ ਉਹ ਕਿਸ ਵਾਸਤੇ ਰਹੇ ਨੇ? ਜਾਂ ਇਹਨਾਂ ਦੇ ਨਾਲ 14 MLA ਸੀ, ਉਹ ਕਿਸ ਵਾਸਤੇ ਨੇ? ਲੋਕਾਂ ਦੀ ਆਵਾਜ਼ ਉਠਾਉਣ ਵਾਸਤੇ ਵਿਧਾਨ ਸਭਾ ਬਣੀ ਹੈ ਅਤੇ ਲੋਕਾਂ ਨੂੰ ਉੱਥੇ ਇਸ ਕਰਕੇ ਭੇਜਿਆ, ਉਹਨਾਂ ਨੂੰ ਰੋਡ ਦੇ ਉੱਤੇ ਖੜ੍ਹੇ ਕਰਕੇ ਲੋਕਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ, ਆਵਾਜ਼ ਸੁਣੀ ਜਾਂਦੀ ਹੈ ਨੈੱਟ ਟੂ ਨੈੱਟ ਮੁੱਖ ਮੰਤਰੀ ਨਾਲ ਗੱਲ ਕੀਤੀ ਜਾਵੇ, ਨੈੱਟ ਟੂ ਨੈੱਟ ਮਿਨਿਸਟਰ ਸਾਹਿਬਾਨ ਨਾਲ ਗੱਲ ਕੀਤੀ ਜਾਵੇ। ਐਡਮਿਨਿਸਟ੍ਰੇਸ਼ਨ ਨੂੰ ਅਸੀਂ ਉੱਥੇ ਟੋਟਲ ਬੇਨਤੀ ਕੀਤੀ, ਹੱਥ ਜੋੜ ਕੇ, ਵੀ ਆ ਜਿਹੜੇ ਫੈਮਿਲੀਜ਼ ਨੇ ਇਹਨਾਂ ਨੂੰ ਸੀਐਮ ਸਾਹਿਬ ਕੋਲ ਲੈ ਜਾਓ, ਉੱਥੇ ਤਾਂ ਤੁਹਾਡਾ ਕੋਈ ਉਸ ਸੜਕ ਤੇ ਹੋ
मैंने एक चीज समझाओ कर्ज माफी वाला जो पंजाब मॉडल है उनसे दम कितना है पर मैं अखबारां च भी लिख चुके पहला भी कह चुके कि कर्ज माफी ते MSP कल्ले सोल्यूशन नहीं हैं जिवें प्रोफेसर मनजीत सिंह ने गल कीती है ये एक्चुअली तुहाडा अग्रेरियन क्राइसिस ये है कि खेती च रुजगार घटी जा रहा है खेती तो आमदन नैट इनकम घटी जा रही है तो खेती दे जिहड़ा वर्करस दा ते पापूलेशन दा बोझ आ उह वध रहा है मुद्दे ये ने तो जिन्ना चिर तक भावें पंजाब भावे भावें हिंदुस्तान के होर सूबे होण भावें हिंदुस्तान गौरमेंट होए जिन्ना चिर तक ये ट्रांजिशन वाल आपां ध्यान नहीं दिंदे उन्ना चिर ये जिहड़ी सरपलस वर्कफोर्स एग्रीकल्चर च हो रही है और जे वह बाहर उन्हां दा कोई अल्टरनेट रुजगार का प्रबंध नहीं बनता तो यह मसला जिहड़ा होर अगे वधेगा मैं कह सकदा कि आने वाले समय से जे ये ना हल किए तो सुइसाइड इस तो वध होणगे बहुत गंभीर ये मुद्दा उठ गया है जे मसले हल ना होए जे सिर्फ सियासी ड्रामे होए तो खुदकुशियां होर होणगियां उदों असी किरन नहीं पाते रह जाके जे मसले का हल असी हुण ना किया तो फिर सवाल उठणगे जरूर ब्रेक तो वापस आके फिर सवाल पुछांगे चाहुंदा की है किसान वड्डा सवाल असी ये पूछ रहे हैं पंजाब विच किसान कर्ज माफ़ी ते कौन कर रहा है सियासी ड्रामा कुमन साहब एक तो केंद्र सरकार ने 6,000 रुपये का एक जड़ा गल कही हैगी है 2,000 दी 3 किश्तां आउणगियां 500 रुपया प्रति महीना बैठता है छोटे किसानों के लिए मेरा सवाल यह है तुम गल की रुजगार घटता जा रहा खेती साडा जो लाहेवंद धंधा नहीं रहा है जे इदा ही हुंदा रहा किसान खुदकुशियां होर वध जाणगियां इहदा हल की है स्वामीनाथन कमीशन देखो स्वामीनाथन कमीशन इहदा हल है पर असल दे विच जिहड़ी पॉलिटिक्स हो रही है वह BKU ते सारियां पोलीटिकल पार्टियां अक्रॉस द बोर्ड हिंदुस्तान च दी ते बाकियां भी वह इक्को मुद्दे ते पॉलिटिक्स कर रही ने कि असी तुहानू स्वामीनाथन MSP देंगे स्वामीनाथन दी रिपोर्टां किसी पोलीटिकल पार्टी ने पढ़िया मैं दावे नाल कह सकना उहदे विच 5 वॉल्यूम ने 5 वॉल्यूम च 2.5 लाइनां लिखिया ने कि किसान नू कास्ट प्लस 50% दे दिओ वो केड़ी कास्ट आ उहदे बारे भी कोई जिक्र नहीं पर जो स्वामीनाथन ने होर किया कि भाई पिंड दी एजुकेशन ठीक करो पिंड दा हैल्थ सिस्टम ठीक करो पिंड दे विच रुजगार पैदा करो पिंड दा इंफ्रास्ट्रक्चर ठीक करो स्किल बनाओ मैन पावर नू उहदे बारे ना तो कोई BKU गल कर रही है तो ना ही कोई पोलीटिकल पार्टी गल कर रही है मैं सवाल थोड़ा वड्डा कर दूं सवाल थोड़ा वड्डा कर दूं ग्राम सभा तो स्वामीनाथन कमीशन की रिपोर्ट तक मसले का हल निकल सकता है देखो गल पता की है कि स्वामीनाथन रिपोर्ट की जे तो तुम गल करोगे MSP तक तो MSP ना तो किसान के संकट का कारण है तो ना ही किसान के संकट का हल है क्योंकि तुहाडे 86% फार्मर जेड़े ने हिंदुस्तान दे विच वो अप टू स्मॉल फार्मर ने पंजाब दे विच जे तुसी ऑपरेशनल होल्डिंग लाओ तो 35% है जे ओन होल्डिंग लाओ तो 67% है 67% लोगों को की मार्केटेबल सरपलस है तो नहीं है कि उन्होंने नहाना तो की निचोड़ना ये बारे मैं लगता पोलीटिकल पार्टियां सब नूं पता है पर विल पावर कितने ना कितने स्टेट गवर्नमेंट दा जां सेंटर गवर्नमेंट दा ये दोनों सारिया पोलीटिकल पार्टियां क्योंकि क्योंकि सारिया इस ते पॉलिटिक्स कर रही हैं कि स्वामीनाथन MSP दिओ केंद्र सरकार ने की किया 2014 च इलैक्शन जित के पहला वादा किया फिर इलैक्शन जित के सुप्रीम कोर्ट च तो एफीडेविट देता कि असी स्वामीनाथन MSP नहीं दे रहे 4.5 साल बाद जी दी है वह A2+FL है फैमिली लेबर ते जिहड़ी वर्किंग कास्ट ने जिहड़ी कास्ट C2 कास्ट है उहदे वल बिल्कुल ध्यान नहीं दिता इसलिए जिहड़ा ये जिहड़ी BKU और जिहड़ी बाकी पार्टियां भी वो शास्त वड्डे किसान दी कर रहीयां ने छोटे किसान वल वो सिर्फ पैच वर्क कर रहीयां बहुत बहुत अहम सवाल है गुरप्रीत जी ये सारियां जिहड़ी जिहड़ियां किसान यूनियन किसान यूनियन ते नाल जिहड़ियां सियासी पार्टियां हैगियां ये कोरी सियासत करदियां भी हैगियां वड्डे किसान की सियासत हो रही है साडा वड्डा जिहड़ा खिता हैगा वो छोटे किसानों का हैगा छोटे किसान तो इस सियासत दे विच मरे जा रहे देखो किसान यूनियन बारे तो तुसीं उन्हां दे नुमाइंदे तो पुछो उही उन्हां दा जवाब तुहानूं दे सकदा तुहानूं लगदा किसान यूनियन सियासत करदियां वड्डे किसानां दी सियासत करदियां तुहानूं लगदा कि नहीं लगदा किसान यूनियन धरनियां ते जे तुसीं जा के देखोगे तो 99% छोटे किसान हुंदे आ तो मैं नहीं समझता कि यह गल कही जाए क्योंकि किसान नूं तुसीं छोटे ते वड्डियां च वंडना है जिहड़ा
2-4% ਵੱਡਾ ਕਿਸਾਨ ਹੈ ਪੰਜਾਬ 'ਚ, 7.5% 25 ਏਕੜ ਤੋਂ 7.5% ਲਗਾ ਲਓ, 7.5% ਔਰ 10% ਤੋਂ ਉੱਪਰ ਤੁਹਾਡਾ ਜ਼ਿਆਦਾ ਆਲਰੇਡੀ ਸੀਲਿੰਗ ਕਿਸਾਨੀ ਦੇ ਉੱਤੇ ਲਾਗੂ ਕਰ ਦਿੱਤੀ ਗਈ ਹੈ। ਚਲੋ ਮੈਂ ਇੱਕ ਸਿੰਪਲ ਜੀ ਚੀਜ਼ ਇਹਨਾਂ ਤੋਂ ਪੁੱਛ ਲਵਾਂ ਕੋਮਨ ਸਾਹਿਬ ਤੁਹਾਡੀ ਜਾਇਜ਼ ਹੋਵੇ, ਇਹ 7.5% ਕਿਸਾਨ ਦੇ ਵਿਚਾਲੇ ਸਿਆਸਤਦਾਨ ਕਿੰਨੇ? ਦੇਖੋ ਸਾਰੇ ਸਿਆਸਤਦਾਨ ਤੇ ਆਈ ਉੱਤੇ ਰਹੇ ਨੇ, ਸਾਰੇ ਸਿਆਸਤਦਾਨ ਹਾਂ ਹੁਣ ਬੋਲੇ ਸੰਤੋਖ 80-90% ਜਿਹੜੇ ਸਿਆਸਤਦਾਨ ਉੱਥੋਂ ਆ ਰਹੇ ਨੇ ਉਹਨਾਂ ਦੀ ਸਿਆਸਤ ਕਰ ਰਹੇ ਹੋ। ਦੇਖੋ ਐਗਰੇਰੀਅਨ ਜਿਹੜੀ ਇਕਨੋਮੀ ਹੈ ਜਾਂ ਰੂਰਲ ਇਕਨੋਮੀ ਹੈ ਇਹਦਾ ਹੱਲ ਪੂਰੀ ਕੰਪਰਹੈਂਸਿਵ ਡਿਵੈਲਪਮੈਂਟ ਨਾਲ ਹੀ ਹੋਊਗਾ। ਐਜੂਕੇਸ਼ਨ ਬਹੁਤ ਵੱਡੀ ਹੈ, ਕਿਉਂਕਿ ਜਿਹੜਾ ਛੋਟਾ ਕਿਸਾਨ ਹੈਗਾ ਉਹ ਨਾਲ ਨਾਲ ਕਿਸਾਨੀ ਦੇ ਨਾਲ ਨਾਲ ਜੇ ਸਰਵਿਸ ਸੈਕਟਰ 'ਚ ਜਾਊਗਾ, ਜੇ ਉਹ ਅਲੱਗ ਆਪਦਾ ਕੋਈ ਡੇਅਰੀ ਵਾਲੇ ਪਾਸੇ ਜਾਊਗਾ ਜਾਂ ਕੋਈ ਹੋਰ ਉਦਯੋਗ ਵਾਲੇ ਪਾਸੇ ਜਾਊਗਾ ਤਾਂ ਹੀ ਉਹ ਬਚੂਗਾ। ਕਿਉਂਕਿ ਜਿਹੜਾ 2.5-2 ਏਕੜ ਵਾਲਾ ਕਿਸਾਨ ਆ ਉਹਦੀ ਹਾਲਤ ਤਾਂ ਮਜ਼ਦੂਰ ਤੋਂ ਵੀ ਭੈੜੀ ਹੈ, ਮਜ਼ਦੂਰ ਤਾਂ ਮਜ਼ਦੂਰੀ ਕਰ ਲੈਂਦਾ ਜਾ ਕੇ, ਉਹ ਵਿਚਾਰਾ ਕਿਸੇ ਦੇ ਬੰਨੇ 'ਤੇ ਜਾ ਕੇ ਮਜ਼ਦੂਰੀ ਕਰਨ ਜੋਗਾ ਵੀ ਨਹੀਂ ਗਾ। ਇਸ ਕਰਕੇ ਐਜੂਕੇਸ਼ਨ ਦੀ ਅਤੇ ਹੈਲਥ ਦੇ ਉੱਤੇ ਅੱਜ ਪੰਜਾਬ ਦੇ ਵਿੱਚ ਹਾਲਾਤ ਹੈ ਵੀ ਜੇ ਘਰ ਦਾ ਕੋਈ ਬਿਮਾਰ ਹੋ ਜੇ ਤਾਂ ਚੋਲਾ ਛਾਪ ਡਾਕਟਰਾਂ ਕੋਲ ਜਾਣਾ ਪੈਂਦਾ, ਕੋਈ ਉਹਨੂੰ ਸਰਕਾਰੀ ਸੁਵਿਧਾ ਉਪਲਬਧ ਨਹੀਂ ਗੀ, ਬਹੁਤ ਜ਼ਿਆਦਾ ਖਰਚੇ ਵਧੇ ਹੋਏ ਆ, ਉੱਧਰੋਂ ਮਹਾਂਮਾਰੀਆਂ ਫੈਲੀਆਂ ਹੋਈਆਂ ਅਤੇ ਉੱਧਰੋਂ ਜਿਹੜੀ ਐਜੂਕੇਸ਼ਨ ਹੈ ਨਹੀਂ, ਹੈਲਥ ਹੈ ਨਹੀਂ, ਬਹੁਤ ਬੁਰਾ ਹਾਲ ਹੈ ਕਿਸਾਨ ਦਾ ਹਰੇਕ ਉੱਤੇ। ਜ਼ਮੀਨ 'ਤੇ ਜਾਣਾ ਪਊਗਾ, ਸਿੱਖਿਆ ਸਿਹਤ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਪਊਗਾ ਜੇ ਕਿਸਾਨ ਨੂੰ ਸੰਕਟ ਵਿੱਚੋਂ ਕੱਢਣਾ, ਜੇ ਰੁਜ਼ਗਾਰ ਦੇ ਵਾਲੇ ਪਾਸੇ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਜਾਣਾ, ਇਸ ਨੂੰ ਮੁਨਾਫੇ ਵਾਲਾ ਧੰਦਾ ਬਣਾਉਣਾ ਹੈ ਅਤੇ ਨਾਲ ਸਹਾਇਕ ਧੰਦੇ ਅਪਣਾਉਣੇ ਹੈਗੇ ਆ। ਇਹ ਫਸਲੀ ਚੱਕਰ ਦੀ ਅਸੀਂ ਗੱਲ ਕਰਦੇ ਸਾਰੀਆਂ ਚੀਜ਼ਾਂ ਲੈ ਕੇ ਜਾਣੀਆਂ, ਸਾਨੂੰ ਜ਼ਮੀਨ ਤੋਂ ਸ਼ੁਰੂ ਕਰਨਾ ਪਵੇਗਾ। ਨਹੀਂ ਬਿਲਕੁਲ ਇਹ ਠੀਕ ਹੈ, ਪਰ ਮੇਰਾ ਖਿਆਲ ਹੈ ਕਿ ਹੋ ਕੀ ਰਿਹਾ ਕਿ ਸਮੇਂ ਦੇ ਨਾਲ ਨਾਲ ਇਹ ਸਾਰੀਆਂ ਚੀਜ਼ਾਂ ਉਹਨੂੰ ਹੋਰ ਹਾਸੀਏ ਵੱਲ ਧੱਕਿਆ ਜਾ ਰਿਹਾ ਔਰ ਇਹ ਸੰਕਟ ਵਧਣਾ ਹੈ ਉਹਦਾ ਕਾਰਨ ਆ। ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇੰਡਸਟਰੀ ਆ ਉਹ ਮੈਨੂਫੈਕਚਰਿੰਗ ਤਾਂ ਹੈ ਨਹੀਂ ਗੀ ਜ਼ਿਆਦਾ, ਉਹ ਸਰਵਿਸ ਇੰਡਸਟਰੀ ਆ, ਸਰਵਿਸ ਇੰਡਸਟਰੀ ਵੀ ਜਿਹੜੀ ਜ਼ਿਆਦਾ ਆਟੋਮੈਟਿਕ ਜੇ ਉਹ ਸਾਰਾ ਕਈ ਕੁਛ ਆ। ਇਸ ਕਰਕੇ ਜਿਹੜੀ ਗਰੋਥ ਹੋ ਰਹੀ ਆ ਉਹ ਜੋਬਲੈਸ ਗਰੋਥ ਹੋ ਰਹੀ ਆ, ਘੁੰਮਣ ਸਾਹਿਬ ਬੈਠੇ ਆ, ਵੱਡੇ ਪੱਧਰ 'ਤੇ ਨੌਕਰੀਆਂ ਨਿਕਲ ਹੀ ਨਹੀਂ ਰਹੀਆਂ। ਜੋਬਲੈਸ ਨਹੀਂ ਹੋ ਰਹੀ, ਨੈਗੇਟਿਵ ਹੋ ਰਹੀ ਆ, ਨੈਗੇਟਿਵ ਤੇ ਹੈ ਹੀ, 1 ਕਰੋੜ ਤੋਂ ਵੱਧ ਨੌਕਰੀਆਂ ਪਿਛਲੇ 4 ਸਾਲਾਂ 'ਚ ਘਟ ਗਈਆਂ ਨੇ। ਮੈਂ ਇਹੀ ਗੱਲ ਕਹਿ ਰਿਹਾ ਨਾ ਕਿ ਜਿਹੜੇ ਵੀ ਇਨਵੈਸਟਮੈਂਟ ਥੋੜੀ ਬਹੁਤ ਜਿੰਨੀ ਕੁ ਹੋ ਰਹੀ ਆ ਉਹਦੇ ਨਾਲ ਜੋਬ ਪੱਧਰ 'ਤੇ ਜੋਬ ਨਹੀਂ ਨਿਕਲ ਰਹੀਆਂ, ਇਹਦਾ ਫਿਰ ਉਹ ਪਿੰਡਾਂ ਵਾਲੇ ਜਾਣਗੇ ਕਿੱਥੇ। ਇਹਦਾ ਮਤਲਬ ਇਹ ਹੈਗਾ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਜਿਵੇਂ ਉਹਨਾਂ ਦੀ ਢਿਬਰੀ ਟੈਟ ਆਰਥਿਕ ਤੌਰ 'ਤੇ ਹੋਰ ਕਰੋਗੇ, ਬਾਹਰ ਕੋਈ ਉਹਨਾਂ ਨੂੰ ਹੋਰ ਤੁਸੀਂ ਦਿਓਗੇ ਨਹੀਂ ਅਲਟਰਨੇਟਿਵ, ਤਾਂ ਉਹਨਾਂ ਦੀ ਹਾਲਾਤ ਜ਼ਿਆਦਾ ਸੰਕਟ ਗ੍ਰਸਤ ਹੋਣੀ ਹੈ। ਇਸ ਦਾ ਕਿਸੇ ਨੂੰ ਕੋਈ ਚਿੰਤਾ ਨਹੀਂ, ਉਹਦਾ ਹੱਲ ਤੁਸੀਂ ਜਿਵੇਂ ਸੁਜੈਸਟ ਕੀਤਾ ਬਿਲਕੁਲ ਠੀਕ ਹੈ। ਸਭ ਤੋਂ ਇੰਪੋਰਟੈਂਟ ਇਹੋ ਜਿਹੇ ਹਾਲਾਤ ਵਿੱਚ ਆ ਚੰਗੀ ਐਜੂਕੇਸ਼ਨ, ਜੇ ਐਜੂਕੇਸ਼ਨ ਹੋਊਗੀ ਕਿਤੇ ਨਾ ਕਿਤੇ ਇੱਥੇ ਨਹੀਂ ਤਾਂ ਬਾਹਰ ਅੰਦਰ ਦੂਜਿਆਂ ਸੂਬਿਆਂ ਕਿਤੇ ਨਾ ਕਿਤੇ ਘੱਟੋ ਘੱਟ ਪੰਜਾਬ ਦੇ ਕੰਟੈਕਟ 'ਚ ਮੈਂ ਗੱਲ ਕਰ ਰਿਹਾ, ਉਹ ਜਾ ਸਕਦੇ ਆ, ਬੜੇ ਮਿਹਨਤੀ ਲੋਕ। ਇਹਨਾਂ ਨੇ ਉਹ ਸਿਸਟਮ ਸਾਰਾ ਬੰਦ ਕਰ ਦਿੱਤਾ, ਐਜੂਕੇਸ਼ਨ ਨੂੰ ਤਬਾਹੀ ਦੇ ਕਿਨਾਰੇ ਪਹੁੰਚਾ ਦਿੱਤਾ। ਇਸੇ ਤਰ੍ਹਾਂ ਹੈਲਥ, ਕਿਉਂਕਿ ਜੇ ਤੁਸੀਂ ਅੰਕੜੇ ਲੈਂਦੇ ਆ ਨਾ ਤੁਹਾਨੂੰ ਲੱਗਦਾ ਕਿ ਬਹੁਤਾ ਪੈਸਾ ਦੋ ਚੀਜ਼ਾਂ ਦੇ ਉੱਤੇ ਕਿਸਾਨਾਂ ਦਾ ਖਰਚ ਆਉਂਦਾ, ਇੱਕ ਤਾਂ ਵਿਆਹ ਸ਼ਾਦੀਆਂ ਦੇ ਕਰ ਬਹਿੰਦੇ ਆ, ਦੂਜਾ ਉਹ ਕਰਦੇ ਸਿਹਤ ਸੇਵਾਵਾਂ 'ਤੇ, ਉੱਥੇ ਜਦੋਂ ਇੱਕ ਵਾਰੀ ਮਾੜੀ ਮੋਟੀ ਸਿਹਤ ਖਰਾਬ ਹੁੰਦੀ ਆ ਉਹ ਐਸਾ ਡਾਕਟਰ ਉਹਨੂੰ, ਜਿਸ ਤਰ੍ਹਾਂ ਗੱਡੀ ਕਿਤੇ ਇੱਕ ਵਾਰੀ ਖੁੱਲ੍ਹ ਜਾਏ ਅਤੇ ਲਗਾਤਾਰ ਫਿਰ ਉਹ ਵਰਕਸ਼ਾਪ ਜਾਂਦੀ ਰਹਿੰਦੀ ਹੈ, ਇਸ ਤਰੀਕੇ ਨਾਲ ਉਹਨਾਂ ਨੂੰ ਭੰਬੜ ਭੂਸੇ 'ਚ ਪਾ ਕੇ ਉਹ ਇੰਨਾ ਨਾ ਕਰਜ਼ਾ ਬਣ ਜਾਂਦਾ ਕਿ ਉਹਨਾਂ ਲਈ ਉਠਾਉਣਾ ਮੁਸ਼ਕਲ ਹੁੰਦਾ। ਇਹ ਦੋਵੇਂ ਚੀਜ਼ਾਂ ਤੁਰੰਤ ਕਰਨੀਆਂ ਚਾਹੀਦੀਆਂ ਜੇ ਕਿਸਾਨੀ ਨੂੰ ਬਚਾਉਣਾ। ਔਰ ਤੀਜਾ, ਜਿਸ ਤਰੀਕੇ ਦੇ ਸਾਡਾ ਪੰਜਾਬ ਹੈ, ਪੰਜਾਬ ਦੇ ਇੱਕ ਛੋਟੀ ਜਿਹਾ ਇੱਕ ਵੱਡਾ ਤੁਸੀਂ ਫਾਰਮ ਸਮਝ ਲਓ, ਪੰਜਾਬ ਸਾਰੇ ਦੀ ਜਿਹੜੀ ਧਰਤੀ ਆ, ਅਮਰੀਕਾ ਦਾ ਇੱਕ ਜਾਂ ਦੋ ਵੱਡੇ ਫਾਰਮ ਸਮਝ ਲਓ, ਕੀ ਇਹ ਦੋ ਵੱਡੇ ਫਾਰਮ ਸਰਕਾਰ ਪੂਰੀ ਰਲ ਕੇ ਉਹਨੂੰ ਹੈਂਡਲ ਨਹੀਂ ਕਰ ਸਕਦੀ ਆ? ਉਹਦਾ ਪ੍ਰੋਪਰ ਸਰਵੇ ਕੀਤਾ ਜਾਏ, ਠੀਕ ਹੈ, ਪ੍ਰੋਪਰ ਉਹਨਾਂ ਦੇ ਉੱਤੇ ਇਨਵੈਸਟਮੈਂਟ ਕੀਤੀ ਜਾਏ, ਪ੍ਰੋਪਰ ਉਹਨਾਂ ਨੂੰ ਪੋਲੀਟੀਕਲ ਸਿਸਟਮ ਆ ਜਿਹੜਾ ਉਸਨੂੰ ਇਹਦੇ ਵੱਲ ਤਵੱਜੋ ਦੇਣੀ ਚਾਹੀਦੀ ਹੈ, ਨਾ ਕਿ ਇਸ ਡਰਾਮੇਬਾਜ਼ੀ ਵਿੱਚ ਪੈਣਾ ਚਾਹੀਦਾ ਕਿਸੇ ਵੀ ਪਾਰਟੀ ਨੂੰ। ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰ ਰਿਹਾ, ਜਿਹੜੇ ਕਿਸਾਨ ਦੀ ਸਿਹਤ ਸਿੱਖਿਆ 'ਤੇ ਜਿਹੜਾ ਖਰਚਾ ਹੋ ਰਿਹਾ ਉਸ ਨੂੰ ਅਸੀਂ ਕੰਟਰੋਲ ਕਿਵੇਂ ਕਰ ਸਕਦੇ, ਉਹਦੇ ਲਈ ਕੋਈ ਨੀਤੀ ਬਣਾ ਸਕਦੇ ਹਾਂ? ਜਦੋਂ ਅਸੀਂ ਖਜ਼ਾਨਾ ਮੰਤਰੀ ਸਾਹਿਬ ਨੂੰ ਉਹਦੇ ਸਵਾਲ ਕਰਦੇ ਹੈਗੇ ਹਾਂ, ਉਹ ਇਹ ਕਹਿੰਦੇ ਹੈਗੇ ਕਿ ਸਾਡੇ ਕੋਲ ਜਿੰਨਾ ਬਜਟ ਹੈਗਾ ਉਹਦੇ ਜੋ 3% ਅਸੀਂ ਅੰਦਰ ਰੱਖਤਾ ਸੀ, ਇਹਦੇ ਵੱਧ ਕੀ ਕਰ ਸਕਦੇ, 4% ਰੱਖਤਾ, ਇਹਦੇ ਜ਼ਿਆਦਾ ਅਸੀਂ ਰੱਖ ਨਹੀਂ ਸਕਦੇ, ਸਾਡਾ ਬਜਟ ਅਲਾਊ ਨਹੀਂ ਕਰਦਾ, ਫਿਰ ਉੱਥੇ ਗੁਰਿੰਦਰ ਸਿੰਘ ਬਾਲੀ ਸਵਾਲ ਪੁੱਛੀਏ ਕਿਹਨੂੰ ਜਾ ਕੇ? ਬਿਲਕੁਲ ਤੁਸੀਂ ਠੀਕ ਕਰ ਰਹੇ ਹੋ, ਬਜਟ ਰੱਖਣਾ ਚਾਹੀਦਾ। ਜੇ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਨੇ ਇਹ ਗੱਲ ਕਹੀ ਹੈ 4-6 ਵੀ ਕਰਨਾ ਚਾਹੀਦਾ, 6-10 ਵੀ ਕਰਨਾ ਚਾਹੀਦਾ। ਤੁਸੀਂ ਗੱਲ ਕੀਤੀ ਇਹਦੀ ਸਵਾਸਥ ਦੀ ਔਰ ਤੁਸੀਂ ਗੱਲ ਕੀਤੀ ਮੈਡੀਕਲ ਦੀ, ਮੈਂ ਤੁਹਾਨੂੰ ਦੱਸ ਦੇਣਾ ਇੱਕ ਸਟੇਟ ਦੀ ਹਾਲਤ ਦੱਸ ਦੇਣਾ ਕਿ ਜਿਹੜੀ ਬੀਜੇਪੀ ਗੌਰਮੈਂਟ ਹੈ ਔਰ ਬੀਜੇਪੀ ਦੀ ਚੀਫ ਮਿਨਿਸਟਰ ਹੈ, ਹਿੰਦੁਸਤਾਨ 'ਚ ਵੀ ਬੀਜੇਪੀ ਹੈ, ਯੂਪੀ ਦੇ ਅੰਦਰ 400 ਬੱਚਾ ਮਰ ਗਿਆ, 80 ਲੱਖ ਰੁਪਏ ਦੀ ਜਿਹੜੀ ਉਹ ਆਕਸੀਜਨ ਸੀ ਉਹਦਾ ਬਿੱਲ ਨਹੀਂ ਦਿੱਤਾ ਅਤੇ 4,000 ਕਰੋੜ ਰੁਪਈਆ ਮਹਾਕੁੰਭ ਵਾਸਤੇ ਰੱਖਤਾ। ਕਿਆ ਇਜ਼ ਇਟ ਰਾਈਟ? ਤੁਸੀਂ ਦੱਸ ਸਕਦੇ ਹੋ ਕਿ ਤੁਹਾਡਾ ਅਗਰ ਬੱਚਾ 400 ਮਰ ਜਾਏ ਤੁਸੀਂ 80 ਲੱਖ ਰੁਪਈਆ ਨਾ ਦਿਓ,
उस कॉन्ट्रैक्टर और उसे 4000 करोड़ रुपए का जोड़ा है बजट रखता जाए एक मेले का एक कुंभ का रखता आते साढ़े हिंदुस्तान की हालात है। असं तो अज भी कहने जो साढ़े फाइनेंस मिनिस्टर एक कहें तो अगर 4% रखे तो क्वेश्चन पूछना भी बहुत अच्छा तो गल करनी भी बहुत अच्छी है असं इस इजाफा कर देने नहीं वध होना चाहिए एजुकेशन से भी वध होना चाहिए और वो तो भी बाकी विस्तार घूमन साहब ने दसता कि परसेंटेज की है छोटे किसान की की है वड्डे किसान की की है और उदू वड्डे किसान की की है वो तुहानू दसदी साडा जरूर छोटे किसानां वाला हक है। मैं ऐड करना चाहूंगा पिछले बजट च 120 करोड़ रुपया स्कूलों के इंफ्रास्ट्रक्चर वास्ते एलोकेट किया जिसमें सिर्फ 20 करोड़ ही इशू किया 100 करोड़ रुपया इशू ही नहीं किया। सवाल बड़ा अजीब जे मैं ब्रेक लैनी ब्रेक से जाता पहला मेरा मन करता पूछूं जरूर पूछना जरूर है धर्म के नाँ का बजट तो इंसान के नाँ का बजट दो वक्ख बजट पेश हो सकते हैं ये ठीक है ताड़ी गल मेरा ख्याल है कि इंसान के नाँ तो बजट तो होना चाहिए जी धर्म की सियासत है वो तो देखा ही है तुम सारा कुछ है जी बाली जी भी गल कह रहे हैं वैसे भी साढ़े देश से शुक्र करो ऐतकी मैं तो लगता सगा एक अखाड़ा बन जूगा बाबरी मस्जिद वो बनों बच गया तो जे ऐतकी असी नहीं समझे तो अगली बार बन जूगा। मेरा ख्याल है कि ये टाइम आ गया कि आप लोगों के हित जेनुअली दिल चो जे उन्होंने नहीं प्रणा के राजनीति करा तो लोग बख्शणगे। ठीक है एक छोटा ब्रेक लेने ब्रेक तो वापस आवे मैं इस मंच तो तुहानू ये तकीद जरूर करना चाहुंदा कि सियासतदाना दे चश्मे देखा करो किहड़े लगे है कि किहड़े किहड़े चश्मे दे नाल तुहानू देखदे पए है कि जिहड़े चश्मे नाल तुहानू देखदे पए है कि उस चश्मे नू चंगी तरह देख लो नहीं तां तुसीं एवें वोटां पाउंदे रहोगे ते तुहानू ये इदां ही गुमराह करदे रहणगे वादे करदे रहणगे। ब्रेक तो बाद वापस आ सवाल कोई पुछ रहे वड्डा सवाल असीं पुछ रहे पंजाब विच किसान कर्ज माफ़ी ते कौन कर रहा है सियासी ड्रामा। सिंदर गिल इस सवाल का जवाब तुसीं दे सकदे हो पार्टी लाइन ते उत्थे जे असी हमदर्दी भी रखदे आ ना ते तुसीं सानू ओ सियासत ही समझदे हो अज अनाउंसमेंट करती भी लोन माफ हो जू अज परिवार जिन्हां दे जी मर चुके जिन्हां ने वापस नहीं आना जिन्हां हर दिन त्यौहार ते याद आउंदे आ अज लोन लोन जिहड़ी कापी ते लाल फिरना सी लिंक अज ब्याज ऐड होई जांदा मैं सवाल करना अज परिवार उत्थे चौंक ते खड़े मैं सवाल कर लां सिंदर गिल कितों ड्रामा मैं सवाल कर लां सिंदर गिल तुसीं इस ड्रामे वाले शब्द नूं वापस कर सकदे हो इह पीड़ित गल तां सुण लो सिंदर गिल सवाल तां सुण लो इह पीड़ित परिवार तुहाडे कोल आए तुसीं कि असीं लै के नहीं आए तुसीं इह गल कहिणा पीड़ित परिवार तुहाडे कोल आए इन्हां परिवारां नूं लिजा के तुसीं केंद्र सरकार दे अगे धरना दे सकदे हो जिवें केंद्र सरकार दा केपीजी नहीं बनदा है केंद्र सरकार ने सौं नहीं खाधी केंद्र सरकार ने वादा नहीं कीता केंद्र सरकार ने स्वामीनाथन कमीशन दी रिपोर्ट लागू करन दा वादा कीता सी कि नहीं जस पंजाबी सिंदर गिल स्वामीनाथन कमीशन दी रिपोर्ट लागू करन दा केंद्र सरकार ने वादा कीता सी कि नहीं बिल्कुल केंद्र सरकार ने वादा कीता सी कि नहीं बिल्कुल गलत कीता उन्होंने ते फिर तुसीं उत्थे आके धरना क्यों नहीं दिंदे अज भी कहने आ अज भी कहने आ स्वामीनाथन रिपोर्ट ते अज भी कायम है भी केंद्र सरकार ने लागू क्यों नहीं किया गलत किया मैं तुहानू इह गल करदा भी जस पंजाबी ने वादा किया होए ते उहदा वादा जी वाले थोड़ी पूरा करनगे जस पंजाबी जो वादा कर रहे हैं जनावरों ने वादा नहीं कर देंगे फिर आई मैं कहना इन्हें वादा किया गल आ गई गल आ गई बिल्कुल सही आ गए इसे असी होने जदों वादा पूरा नहीं होने वाला सी तुहानू इकोनॉमिक स्टेटस पंजाब दा भली पाती जांदे सी ओही फाइनेंस मिनिस्टर साढ़े वेले भी फाइनेंस मिनिस्टर सी तुसीं इह वादा किया क्यों लोगों ने कसम खादी तुहानू इन्नी गल कह रहे हैं कि तुहाडे ना तुहाडे प्रधान नू पता ते ना तुसीं ऐदा कहंदे जी देखो गल सिर्फ तुसीं वादे सौंच की फर्क है सर बार बार प्रॉमिस एंड ओथ विच की फर्क है सर बार बार आपां इक गल कहने आ जे दूजियां स्टेटां नू तुसीं दिंदे हो जे दूजियां स्टेटां नाल तुसीं गल करदे हो उहनां ने अगर वादे नहीं कीते अगर उहनां ने कोई गल नहीं उहनां नू दिंदे हो सानू भी दे दिओ
ਸਾਨੂੰ ਸਾਡੇ ਨਾਲ ਵਿਤਕਰਾ ਕਿਉਂ? ਚਲੋ ਗੁਰਦਵਾਲੀ ਸਰ ਮੇਰੇ ਪੂਰੀ ਗੁਰਦਵਾਲੀ ਤੁਹਾਨੂੰ ਸਵਾਲ ਕਰ ਰਿਹਾ ਤੁਹਾਨੂੰ ਸਵਾਲ ਕਰ ਰਿਹਾ ਸੈਂਟਰ ਵੱਲ ਕੋਈ ਮਤਲਬ ਨਹੀਂ ਦੇਖਣ ਦਾ ਤੁਹਾਡੇ ਪਾਰਟੀ ਪ੍ਰਧਾਨ ਰਾਹੁਲ ਗਾਂਧੀ ਸਾਹਿਬ ਜਿਹੜਾ ਵਾਅਦਾ ਕਰਦੇ ਪਏ ਹੈਗੇ ਉਹ ਵਾਅਦਾ ਪੂਰਾ ਹੋ ਜਾਊਗਾ ਜਾਂ ਜਿਵੇਂ ਇਸ ਵਾਅਦੇ ਤੋਂ ਅਸੀਂ ਪਿੱਛੇ ਖੜੇ ਆ ਉਵੇਂ ਅਸੀਂ ਪਿੱਛੇ ਫਿਰ ਖੜ ਜਾਾਂਗੇ? ਸਰਕਾਰ ਅਗਰ ਤੁਸੀਂ ਦੇਖਿਆ ਹੋਵੇ ਤੇ 10 ਦਿਨ ਤੇ ਕਿਸੇ ਜਗ੍ਹਾ ਤੇ 2 ਘੰਟੇ ਚ 38,000 ਕਰੋੜ ਰੁਪਈਆ ਮਾਫ ਕੀਤਾ ਉਹਨਾਂ ਨੇ ਕਿਹਾ ਸੀ ਰਾਹੁਲ ਗਾਂਧੀ ਨੇ ਇੱਕ ਗੱਲ ਹੋਰ ਵੀ ਕਹੀ ਸੀ ਜਿਹੜਾ ਪਾਰਟੀ ਦੀ ਇਸ ਲਾਈਨ ਨੂੰ ਨਹੀਂ ਮੰਨੇਗਾ ਉਹ ਸੀਐਮ ਬਦਲ ਦੂੰਗਾ। ਬਿਲਕੁਲ ਠੀਕ ਹੈ ਜੀ ਉਹਨਾਂ ਨੇ, ਮੈਂ ਕਹਿੰਦਾ ਬੜਾ ਗੁੱਡ ਸੀਜ਼ਨ ਰਾਹੁਲ ਗਾਂਧੀ ਦਾ, ਬਿਲਕੁਲ ਸੀਐਮ ਬਿਲਕੁਲ ਬਦਲ ਦਿੱਤਾ ਜਾਏ। ਅਸੀਂ ਇੱਕ ਸੈਕਿੰਡ ਅਸੀਂ ਬਿਲਕੁਲ ਇਹਦੇ ਚ ਹਾਮੀ ਭਰਦੇ ਹਾਂ ਇਸ ਚੀਜ਼ ਦੀ ਕਿ ਸਾਡੇ ਕਾਂਗਰਸ ਪ੍ਰੈਜ਼ੀਡੈਂਟ ਨੇ ਇਹ ਗੱਲ ਕਹੀ ਔਰ 4 ਸਟੇਟਾਂ ਦੇ ਅੰਦਰ ਵਿਧਾ ਵਾ ਪੰਜਾਬ ਜਿਹੜਾ ਹੈਗਾ ਕਿ ਉਹਨਾਂ ਨੇ ਕਿਤੇ 36,000 ਕਰੋੜ ਕਿਤੇ 60,000 ਕਰੋੜ ਕਿਤੇ ਕਿਤੇ 60,000 ਸੋਰੀ 6,000 ਕਰੋੜ ਜਿੱਥੇ ਜਿੱਥੇ ਸੀ ਛੱਤੀਗੜ੍ਹ ਦੇ ਵਿੱਚ ਔਰ ਜਿਹੜਾ ਹੈਗਾ ਵੀ 25,000 ਕਰੋੜ ਜਿਹੜਾ ਉਹਨਾਂ ਨੇ ਰਾਜਸਥਾਨ 'ਚ ਛੱਡਿਆ ਜਿਹੜਾ ਮੱਧ ਪ੍ਰਦੇਸ਼ ਛੱਡਿਆ ਅਤੇ ਜਿਹੜਾ ਕਾਂਗਰਸ ਦਾ ਪੰਜਾਬ ਦੇ ਨਾਲ ਜਿਹੜਾ ਕਿ ਨਰਿੰਦਰ ਮੋਦੀ ਜੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਵਿਧਾ ਅਕਾਲੀ ਦਲ ਅਲਾਇੰਸ ਸਾਨੂੰ ਇੱਕ ਦੁਆਨੀ ਦੀ ਮਦਦ ਨਹੀਂ ਦੇ ਰਹੇ ਨਾਲ ਦੀਆਂ ਸਾਰੀਆਂ ਸਟੇਟਾਂ ਨੂੰ ਦੇ ਰਹੇ ਨੇ ਸਾਡੇ ਪੰਜਾਬ ਦੇ ਨਾਲ ਬਹੁਤ ਭਾਰੀ ਵਿਤਕਰਾ ਹੋ ਰਿਹਾ। ਠੀਕ ਹੈ ਲੋਨ ਮਾਫੀ ਦੀ ਗੱਲ ਤੇ ਚਲੋ ਹੋ ਗਈ ਪੂਰੀ ਉਹ ਇਹਨਾਂ ਕੋਲ ਹੋਣਾ ਨਹੀਂ ਇੱਕ ਮੈਂ ਇਹਨਾਂ ਨੂੰ ਵਾਅਦਾ ਹੋ ਜਾਊਗਾ 36 ਮਹੀਨੇ ਰਹਿ ਗਏ ਜੀ ਸਾਰੇ ਤੁਹਾਡੇ 36 ਮਹੀਨੇ ਦੇ ਬਾਅਦ ਜੇ ਕੋਈ 36 ਮਹੀਨੇ ਦਾ ਮੈਂ ਹਿਸਾਬ ਲਾਉਂਗਾ ਉਹ ਤਾਂ ਲਾਉਣਾ ਹੀ ਆ ਜੀ ਮੈਂ ਸਿਰਫ ਇਹ ਕਹਿਣਾ ਵੀ 36 ਮਹੀਨੇ ਚ ਕਰ ਨੌਕਰੀ ਕਰ ਕਰ ਨੌਕਰੀ ਦਾ ਵਾਅਦਾ ਕੀਤਾ ਸੀ ਕਰ ਕਰ ਨੌਕਰੀ ਬਾਲੀ ਸਾਹਿਬ ਤੁਹਾਡੇ ਕੋਲ ਦੇਣੀ ਹੋਣੀ ਹੈ ਬਿਲਕੁਲ ਦੇਣੀ ਕਰ ਦਿਓ ਪਲੀਜ਼ ਪਲੀਜ਼ ਕਰ ਦਿਓ ਜਿੰਨਾਂ ਨੇ ਖੁਦਕੁਸ਼ੀਆਂ ਕੀਤੀਆਂ ਜਿਨ੍ਹਾਂ ਨੇ ਖੁਦਕੁਸ਼ੀਆਂ ਕੀਤੀਆਂ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਨੌਕਰੀ ਦੇ ਦਿਓ ਪਲੀਜ਼ ਪਲੀਜ਼ ਉਹਨਾਂ ਨੂੰ ਨੌਕਰੀ ਦੇ ਦਿਓ। ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡੇ ਵੇਲੇ ਜਰੂਰ ਫਿਰ ਰਾਜਨੀਤਿਕ ਗੱਲ ਆ ਜਾਏਗੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕੇਪੀ ਜੀ ਕਿਆ ਤੁਹਾਡੇ ਵੇਲੇ ਨਹੀਂ ਹੁੰਦੀਆਂ ਸੀ ਤੁਸੀਂ ਮੈਨੂੰ ਦੱਸੋ ਕਿਆ ਹਿੰਦੁਸਤਾਨ ਸਾਡੇ ਵੇਲੇ ਸਾਨੂੰ ਲੋਕਾਂ ਨੇ ਬਿਠਾਤਾ ਬਾਹਰ ਫਿਰ ਕੋਈ ਗੱਲ ਨਹੀਂ ਸਾਨੂੰ ਬਿਠਾਤਾ ਤੁਹਾਨੂੰ ਲੈਣ ਦਾ ਅਸੀਂ ਮਨ ਪ੍ਰਤੀ ਲਾ ਰਹੇ ਹਾਂ ਅਸੀਂ ਕੰਮ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਜ਼ਖਮ ਭਰ ਰਹੇ ਹਾਂ ਅਸੀਂ ਜਿਹੜੇ ਤੁਹਾਡੇ ਜ਼ਖਮ ਪੀਚੇ ਹੋਏ ਨੇ ਅਸੀਂ ਭਰ ਰਹੇ ਹਾਂ। ਠੀਕ ਗੁਰਪ੍ਰੀਤ ਸੰਧੂ ਕੋਈ ਸਿਆਸੀ ਲੋਕਾਂ ਕੋਲ ਕੋਈ ਮਲਮ ਹੈਗੀ ਇਸ ਚੀਜ਼ ਦੀ? ਦੇਖੋ ਇੰਡੀਅਨ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਮਲਮ ਸਰਕਾਰ ਨੇ ਲਾਉਣੀ ਹੈ ਤੇ ਸਰਕਾਰ ਸਿਆਸੀ ਲੋਕਾਂ ਨੇ ਬਣਾਉਣੀ ਹੈ। ਸਰਕਾਰੀ ਸਿਆਸੀ ਲੋਕਾਂ ਨੂੰ ਆਪਾਂ ਬਿਲਕੁਲ ਵੀ ਇਹ ਨਹੀਂ ਕਹਿ ਸਕਦੇ ਕਿ ਵਿਲਨ ਹੈ, ਲੇਕਿਨ ਸਿਆਸੀ ਲੋਕਾਂ ਨੂੰ ਆਪਦੀ ਪੁਰਾਣੀ ਗੱਲ ਛੱਡ ਕੇ ਅਸੀਂ ਵਿਲਨ ਨਹੀਂ ਕਹਿ ਸਕਦੇ, ਸਿਆਸੀ ਲੋਕਾਂ ਨੂੰ ਵਿਲਨ ਨਹੀਂ ਕਹਿ ਸਕਦੇ, ਪੁਰਾਣੀ ਲਾਈਨ ਛੱਡ ਕੇ ਅਸੀਂ ਲੋਕਾਂ ਦਾ ਵਿਲਨ ਬਣਾਤਾ ਨਾ, ਲੋਕਾਂ ਦਾ ਵਿਲਨ ਬਣਾਤਾ ਉਹ ਵੋਟ ਕਿੱਥੇ ਪਾਉਣਾ ਤੁਹਾਡੇ ਵਰਗੀਆਂ ਪਾਰਟੀਆਂ ਨੂੰ ਵੋਟ ਪਾਉਣੀ ਹੈ ਤੇ ਤੁਸੀਂ ਸਾਰੇ ਇੱਕੋ ਵਾਅਦਾ ਕਰ ਦਿਓ। ਮੇਰੀ ਗੱਲ ਪੂਰੀ ਹੋਣ ਦਿਓ। ਹਾਂ ਬੋਲੋ। ਜਦੋਂ ਸਰਕਾਰ ਬਣਾਉਣੀ ਹੈ ਸਿਆਸੀ ਲੋਕਾਂ ਨੇ ਪਾਉਣੀ ਹੈ ਤਾਂ ਇਹਦਾ ਇਲਾਜ ਵੀ ਸਿਆਸੀ ਲੋਕਾਂ ਨੇ ਹੀ ਕੱਢਣਾ ਤੇ ਇਹਦਾ ਇਲਾਜ ਕੋਈ ਬੜਾ ਮੁਸ਼ਕਲ ਨਹੀਂ ਹੈ। ਇਹਦੇ ਵਾਸਤੇ ਪੋਲੀਟੀਕਲ ਵਿਲ ਦੀ ਲੋੜ ਹੈ। ਸਾਨੂੰ ਆਪਦੇ ਸੋਸ਼ਲ ਸਿਸਟਮ ਨੂੰ ਲੈ ਕੇ, ਇਕਨੋਮਿਕ ਸਿਸਟਮ ਨੂੰ ਲੈ ਕੇ, ਸਾਡਾ ਜਿਹੜਾ ਫਸਲੀ ਚੱਕਰ ਹੈਗਾ ਇਹ ਸਾਰਾ ਕੁਝ ਚੇਂਜ ਕਰਨ ਦੀ ਲੋੜ ਹੈ। ਮਾਰਕੀਟਿੰਗ ਸਿਸਟਮ ਚੇਂਜ ਕਰਨ ਦੀ ਲੋੜ ਹੈ। ਇਹ ਇੱਥੇ 2 ਮਿੰਟਾਂ ਚ ਇਹ ਗੱਲ ਨਹੀਂ ਕੀਤੀ ਜਾ ਸਕਦੀ। ਫਟਾਫਟ ਜਵਾਬ ਦਿਓ, ਫਟਾਫਟ ਜਵਾਬ ਦਿਓ। ਪ੍ਰਸਮਜੀਤ ਸਿੰਘ ਮੇਰਾ ਇੱਕ ਸਵਾਲ ਹੈਗਾ, ਸਵਾਲ ਇਹ ਹੈਗਾ ਜਿਹੜੇ ਸੱਤਾ ਤੋਂ ਬਾਹਰ ਹੋ ਜਾਂਦੇ ਉਹਨਾਂ ਕੋਲ ਸਾਰੇ ਹੱਲ ਹੁੰਦੇ, ਜਿਹੜੇ ਸੱਤਾ 'ਚ ਬੈਠੇ ਉਹਨਾਂ ਕੋਲ ਹੱਲ ਨਹੀਂ ਹੁੰਦਾ, ਕਿਉਂ? ਇਹ ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਹੁਣ ਸੱਤਾ 'ਚ ਆਉਣ ਦੇ ਵਾਅਦੇ ਕੀਤੇ ਜਾ ਰਹੇ ਆ ਉਹੀ ਗੱਲ ਫਿਰ ਹੋਣੀ ਹੈ। ਜਿਹੜੇ ਆਉਣ ਦੇ ਵਾਅਦੇ ਇਹ ਕੀਤੇ ਜਾ ਰਹੇ ਵੀ ਅਸੀਂ ਕਰਜ਼ਾ ਮਾਫ਼ ਹਿੰਦੁਸਤਾਨ 'ਚ ਕਰਾਂਗੇ, ਉਹ ਕਰਜ਼ੇ ਮਾਫ਼ੀ ਨਾਲ ਕੋਈ ਹੱਲ ਨਹੀਂ ਹੋਣਾ ਹੈ। ਇਹ ਕਹਿਣਗੇ ਅਸੀਂ ਖੇਤੀ ਪਾਲਿਸੀ ਲੈ ਕੇ ਆਵਾਂਗੇ, ਅਸੀਂ ਕਿਸੇ ਨੂੰ ਭੁੱਖਾ ਨਹੀਂ ਮਾਰ ਦਿਆਂਗੇ, ਅਸੀਂ ਕਿਸੇ ਦੇ ਕਰਜ਼ਾ ਚੜ੍ਹ ਨਹੀਂ ਦਿਆਂਗੇ, ਸਾਨੂੰ ਵੀ ਸਮਝ ਪਵੇ, ਕਿਸਾਨਾਂ ਨੂੰ ਵੀ ਸਮਝ ਪਏ। ਉਹ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ 6,000 ਰੁਪਇਆ ਮੋਦੀ ਜੀ ਨੇ ਅਨਾਊਂਸ ਕਰਤਾ ਕਿ ਮੈਂ ਸਾਲ 'ਚ ਦਊਂਗਾ, ਉਹਦੇ ਨਾਲ ਉਹ ਸਾਰੇ ਜਿਹੜੇ ਆ ਇਹ ਕਿਸਮ ਦਾ ਜਿਹੜਾ ਹਾਸੋਹੀਣੀ ਗੱਲ ਹੈਗੀ ਆ। ਇਸੇ ਤਰ੍ਹਾਂ ਜਿਹੜੀ ਕਾਂਗਰਸ ਹੁਣ ਸੱਤਾ 'ਚ ਆਉਣਾ ਚਾਹੁੰਦੀ ਆ ਉਹ ਵੀ ਇਸੇ ਕਿਸਮ ਦੇ ਨਾਅਰੇ ਲਾ ਕੇ, ਸਵਾਲ ਇਹ ਹੈਗਾ ਕਿ ਜੇ ਖੇਤੀ ਨੂੰ ਮਾੜਾ ਮੋਟਾ ਸਸਟੇਨੇਬਲ, ਮੈਂ ਕਹਿੰਦਾ ਲਾਹੇਵੰਦ ਤੇ ਛੱਡੋ, ਸਸਟੇਨੇਬਲ ਵੀ ਨਹੀਂ ਬਣਾਇਆ ਜਾਊਗਾ ਤਾਂ ਇਹ ਕਿਸਾਨੀ ਤਬਾਹ ਹੋਣੀ ਆ। ਉਹਦੇ ਲਈ ਪਾਲਿਸੀ ਨਹੀਂ ਲੈ ਕੇ ਆ ਰਹੇ। ਘੁੰਮਨ ਸਾਹਿਬ ਤੁਸੀਂ ਲੋਕਾਂ ਨੇ ਇੱਥੇ ਕਿਹਾ, ਤੁਸੀਂ ਤਾਂ ਇਕਨੋਮਿਕਸ ਨੂੰ ਚੰਗੀ ਤਰ੍ਹਾਂ ਸਮਝਦੇ ਹੋ, ਤੁਸੀਂ ਕਹਿ ਰਹੇ ਵੀ ਰੁਜ਼ਗਾਰ ਦੇ ਅੰਕੜੇ ਸਾਡੇ ਸਾਨੂੰ ਦੱਸਦੇ ਪਏ, ਸਾਡੇ ਦੇਸ਼ ਦੇ ਵਿੱਚ ਰੁਜ਼ਗਾਰ ਦੇ ਹਾਲਾਤ ਕੀ ਹੈਗੇ, ਬੇਰੁਜ਼ਗਾਰੀ ਵੱਧਦੀ ਪਈ ਹੈ। ਸਵਾਲ ਇਹ ਹੈਗਾ ਕਿਸਾਨ ਦਾ ਸਪੁੱਤਰ, ਕਿਸਾਨ ਦਾ ਮੁੰਡਾ, ਕਿਸਾਨ ਦੀ ਕੁੜੀ, ਕਿਸਾਨ ਦੀ ਔਲਾਦ ਇਸ ਵਕਤ ਖੇਤੀ ਕਰਨਾ ਨਹੀਂ ਚਾਹੁੰਦਾ ਗਾ, ਉਹ ਵੀ ਬੇਰੁਜ਼ਗਾਰੀ ਹੋ ਰਿਹਾ, ਉਹਨਾਂ ਦਾ ਕੀ ਹੈ? 80% ਕਿਸਾਨ ਇਹ ਕਹਿ ਰਹੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ, ਮੁੰਡਿਆਂ ਨੂੰ ਖੇਤੀ 'ਚ ਨਹੀਂ ਰੱਖਣਾ ਚਾਹੁੰਦੇ। ਇਹ ਗੱਲ ਲਿਖੀ ਹੋਈ ਹੈ ਕੰਧ 'ਤੇ, ਅਤੇ ਜੇ ਅਸੀਂ ਨਹੀਂ ਪੜ੍ਹਦੇ ਤਾਂ ਇਹ ਵੇਖ ਲਓ ਕਿ ਉਹ ਕੀ ਕਰਨਗੇ। ਦੂਜਾ ਜਿਹੜਾ ਗੱਲ ਹੈ ਨਾ ਕਿ ਤਰਾਸ਼ਦੀ ਹੈ ਇਹ ਪੋਲੀਟਿਕਸ ਦੀ ਅਤੇ ਪੋਲੀਟੀਕਲ ਪਾਰਟੀਆਂ ਦੀ ਜਾਂ ਲੋਕਾਂ ਦੀ, ਕਿ ਜਦੋਂ ਆਊਟ ਆਫ ਪਾਵਰ ਹੁੰਦੇ ਨੇ ਤਾਂ ਉਹਨਾਂ ਦਾ ਇੱਕ ਹੋਰ ਸਟਾਂਸ ਹੁੰਦਾ ਹੈ, ਜਦੋਂ ਉਹ ਪਾਵਰ 'ਚ ਹੁੰਦੇ ਨੇ ਤਾਂ ਹੋਰ ਸਟਾਂਸ ਹੁੰਦਾ ਹੈ, ਅਤੇ ਨਾਲ ਦੀ ਨਾਲ ਹੈ ਕਿ ਉਹਨਾਂ ਦੀ ਕਮਿਟਮੈਂਟ ਅਤੇ ਸਿੰਸੈਰਿਟੀ ਅਤੇ ਜਿਹੜੀ ਡਾਊਟਫੁੱਲ ਹੋ ਗਈ ਹੈ ਔਰ ਜਿਹੜੀ ਟਰੱਸਟਵਰਦੀਨੈਸ ਹੈ ਉਹਨਾਂ
देखो तुहाडे सारे फाइनेंस मिनिस्टर पिछले 25 सालों तो ये कह रहे हैं कि पंजाब दे विच 10,000 करोड़ तो लैके 15,000 करोड़ तक होर रिसोर्स मोबिलाइजेशन हो सकती है। अज दे दिन च भी मैं कह सकदा मैं कि सुजेस्टिन भी दिते ने कि पंजाब मर रहा है, इनू बचाण लई रिसोर्स मोबिलाइजेशन करो जिहड़ी कि 25-30,000 करोड़ रुपया आराम ना हो सकती। एक मिनट, ये जिन्ने रिसोर्स दे पोटेंशियल है उहदे तीन हिस्से हो रहे हैं, एक हिस्सा पॉलिटिशियनां दी जेब च जा रहा है, एक हिस्सा जिन्ने देना है वो उहदी जेब च जा रहा, एक हिस्सा किसाने च जा रहा। जे 2/3 हिस्सा भी खजाने च जावे ते पंजाब दे रिसोर्स जिहड़े पंजाब कोल रिसोर्स हैगे है, बिल्कुल हैगे है, पंजाब कोल रिसोर्स हैगे है, पोलिटिकल पार्टियां इस रिसोर्स नूं इस्तेमाल नहीं कर रहीआं। इस वेले 2.11 लाख करोड़ का कर्जा, उहदे लई कोई रोड मैप किसी पोलिटिकल पार्टी को नहीं, पहली पार्टी को भी नहीं सी, हुण भी नहीं, ते अगे जो हाल आ होणा भी नहीं। मैं इत्थे गल निक्की जी ऐड जरूर करना इकोनॉमिक्स दी, बिल्कुल कि सेंटर नूं भी अपनी जिम्मेवारी जरूर लैनी चाहिए है, क्योंकि GST दे सेंटर चो लग रही है, जिन्नियां चीज़ां असीं वरतदे आ खेती दे विच वरतदे आ उहदा फायदा मलाई दे सेंटर खांदा, ते सेंटर नूं भी अपनी जिम्मेवारी खेती नूं बचाउण ते लैनी चाहिए। क्रॉस द बोर्ड पोलिटिकल पार्टियां दी गल कीती है, बिल्कुल मैं कोई सेंटर स्पीड दी गल करना चाहुंदा सी, जिहड़ी तुसीं 6 जिहड़ी गल कीती कि 500 रुपये महीना किसान नूं दित्ता जावे, 17 रुपये रोज दे बंदे नूं, तुसीं इह देखो क्या इज़ इट राइट कि 17 रुपये रोज इक किसान दिते जाण। सुखबीर सिंह बादल जी दी मैं सुन रहा सी, उन्होंने कहा बड़ा वधिया बजट हैगा जी, ये किसानां वास्ते बड़ा वधिया बजट है, 17 रुपये रोज, अगर एक छोटे किसान दे घर भी अगर दो बंदे आ जाण ते क्या 17 रुपये नाल चाह पलाई जा सकदी? इहना दी बजट दी हैगी है नरेंद्र मोदी दे बजट दे विच, प्राइम मिनिस्टर ने गल कीती 6,000 रुपये साल दा, हिंदुस्तान दी जनता नूं ते किसानां नूं ते लेबरर्स नूं मंगते बनाया जा रहा, कोई डिग्निफाइड वे लाइफ नहीं दित्ती जा। चलो बहुत धन्यवाद, बहुत महत्वपूर्ण गल कही है तुसीं अखीर दे विच, कुमल साहब तुहाडा बहुत धन्यवाद, सिंदर गिल तुहाडा बहुत धन्यवाद, बाली साहब तुहाडा बहुत धन्यवाद, रसम अजीत सिंह तुहाडा बहुत धन्यवाद, गुरप्रीत सिंह संधू तुहाडा बहुत धन्यवाद। ना तो किसानी दे विच पंजाब मॉडल चलना, ना किसानी दे विच केंद्र दा मॉडल चलना हैगा, मॉडल चलना हैगा नीत दा। जे नीत साफ होवे, नीत दा मॉडल चंगा होवे, तां रिसोर्सिस इन्ने कहे के आ पंजाब कोले ते साडे मुल्क कोले, उहनां रिसोर्सिस दे जरिए खजाना भरिया जा सकदा, पर जे असीं धार लईए कि खजाना खाली रखना ते किसान मारना हैगा, फिर उहदा कोई हल नहीं। बहुत धन्यवाद।